जस टीवी देख रहे हो तुसीं, मैं केपी सिंह तुहाडा स्वागत करदा। सिखां दी मिनी पार्लीमेंट श्रोमणी गुरद्वारा प्रबंधक कमेटी दीआं चोणां होणियां चाहीदियां, 3 साल तो लटकदियां पईआं। इस दा मुद्दा वार वार उठता हैगा, इस तो पहलां वी उठता रहा हैगा। पहली वार नहीं होया कि एसजीपीसी दीआं चोणां लेट होईआं, हालांकि कारण हर वार वक्खो वक्खरे दसे जांदे हैगे। पर एसजीपीसी चोणां ते हुण जदों सियासत इहो जी पकी हैगी आ, लोक सभा चोणां नेड़े हैगीआं, ते इस चोण वरे विच जदों एसजीपीसी चोणां दा मुद्दा पकदा हैगा तां फिर अकाली दल उसका विरोध भी करता है। अकाली दल विरोध किस तरीके का करता है, उस विरोध में समझने की कोशिश करेंगे। पर एसजीपीसी चोणों से आम आदमी पार्टी के विधायक एचएस फुलका जो एक मते बारे गल करते हैं, तो जो सरकार है जी कांग्रेस की वो उस मते की हमायत करती है, तो बंद कमरा जी मीटिंग होंगी है रात को, उस सारे ते सवाल पूछे जाने लाजमी है कि एसजीपीसी चोणा करवाना कौन चाहता है, तो लटकाना कौन चाहता है, इसके परते पिछे कौन है। एसजीपीसी चोणों का सियासी चक्कर भी की है। श्रोमणी कमेटी ते सियासत पहली बार नहीं हुई, बहुत बार हुई है, हुंदी रहेगी। मैं लगता जो तिकर ए एसजीपीसी चोणों का मुद्दा लड़ता जाएगा। श्रोमणी कमेटी ते सियासत अज बहस क्यों कर रहे हैं, बहस इसलिए कर रहे हैं 3 साल तो लटकदियां श्रोमणी गुरद्वारा प्रबंधक कमेटी दीआं चोणां ते सियासत एक बार फिर पाकी है। श्रोमणी गुरद्वारा प्रबंधक कमेटी दीआं चोणां जल्द करवाउण दा मुद्दा विधानसभा विच गूंजिया। आप विधायक फुलका ने चोणां च देरी दा मुद्दा चुकदिआं अकालियां ते सियासी हमले कीते है। अकाली भाजपा ने फुलका दे विधायकी तो दित्ते अस्तीफे दा मुद्दा चुकदिआं विरोध जताया कि एच एस फुलका तां आपदे अहुदे तो अस्तीफा दे चुकी है, विधायकी तो अस्तीफा दे चुकी है, उन्हां नूं इह मुद्दा सदन विच रखण दा कोई हक नहीं गा। पर इस ते स्पीकर ने वी सफाई दित्ती है कि जो तिकर उन्हां दा अस्तीफा प्रमाण नहीं हुंदा उह तिकर उह सदन के मैंबर ने विरोध के विचाले सदन ने यह मुद्दा केंद्र सरकार को चुकने मुख्यमंत्री को अधिकारित कर दिता। आप दे पेश मते ते बोलदिया कैप्टन ने कहा कि वेले सिर चोणा करवाना केंद्र सरकार की ड्यूटी है। तो इस सारे मुद्दे से सियासत कहती की है, पहला सुन लें। एसजीपीसी दी इलेक्शन इट्स अ नैशनल एक्ट, पार्लीमेंट को पास करना चाहिए। 2016 दे विच ड्यू सी एंड ए इन्हां दी सरकार है उत्थे भी ए बीजेपी दे भाईवाल ने उत्थे, पर यह करवाना नहीं चाहते ता ही नहीं तो 2016 इन्हां दी सरकार सी वो करा लेंदे। सो वी हैव टुडे सारा पंजाब दी यूनैनिमिटी अकाली दल नूं छड़ के इस गल ते है कि शुरू इट्स डेमोक्रेटिक प्रोसेस है इस मुल्क च और इस एसजीपीसी दी इलेक्शन की जाए। दैन दे आर कॉल्ड ही गोज ट्रैवल्स फ्रॉम द बैक, वीडियो कढ़ाओ एंड गोज टू द रूम जिहड़ा विधानसभा एंटर करन तो पहला ट्रेजरी बेंचेस दे थले कमरा उत्थे जांदे आ, उत्थे डिस्कशन हुंदी आ, ਉਹ ਡਿਸਕਸ਼ਨ ਤੋਂ ਬਾਅਦ ਹੀ ਕਮਸ ਬੈਕ ਉਹਨਾਂ ਨੇ ਆ ਕੇ ਉਹ ਮੁੱਦਾ ਚੁੱਕਦੇ ਆ ਤੇ ਕੈਪਟਨ ਅਮਰਿੰਦਰ ਸਿੰਘ ਉਸ ਮੁੱਦੇ ਨੂੰ ਅੰਡੋਸ ਕਰਦੇ ਆ ਰੈਜ਼ੋਲੂਸ਼ਨ ਯੂਨੈਨਿਮਸ ਕਰਕੇ ਭੇਜਤਾ ਤੇ ਸੈਂਟਰ ਨੂੰ ਕਰਨਾ ਪਊ। ਇਹ ਫਿਕਰ ਇਸ ਗੱਲ ਦਾ, ਤੁਹਾਨੂੰ ਕੀ ਲੱਗਦਾ ਉਹਨਾਂ ਵਾਲੇ ਦਿਨਾਂ 'ਚ ਮੰਨੀ ਜਾਊਗਾ? 2016 ਤੋਂ ਪੈਂਡਿੰਗ ਪਈ ਹੈ ਇਲੈਕਸ਼ਨ, 2016 ਤੋਂ ਪੈਂਡਿੰਗ। ਇੱਕ ਮਿੰਟ ਗੱਲ ਸੁਣੋ, ਚੋਣ ਕਮਿਸ਼ਨ ਨਹੀਂ ਕਰਵਾ ਰਿਹਾ। ਮੈਂ ਕਿਹਾ ਕਿਉਂ ਨਹੀਂ ਕਰਾ ਰਿਹਾ ਬਾਈ? ਡੈਮੋਕ੍ਰੈਟਿਕ ਰਾਈਟ ਪੰਜਾਬ ਦੇ ਲੋਕਾਂ ਦਾ ਕਿਉਂ ਖੋਇਆ ਜਾ ਰਿਹਾ? ਇਹ ਤੁਹਾਨੂੰ ਕਿਉਂ ਲਾ ਰਿਹਾ? ਮੈਂ ਅੱਜ ਕਿਹਾ ਕਿ ਇੱਕ ਤੇ ਸੀਐਮ ਸਾਹਿਬ ਔਰ ਉਹਨਾਂ ਦੇ ਨਾਲ ਫੂਲਕਾ ਸਾਹਿਬ ਇਹ ਰੈਜ਼ੋਲੂਸ਼ਨ ਪਾ ਕੇ ਇਹ ਐਮਪਾਵਰ ਕਰਕੇ ਸੀਐਮ ਸਾਹਿਬ ਨੂੰ ਇਤਿਹਾਸਿਕ ਸਟੈਪ ਹੈ। ਅਕਾਲੀ ਦਲ ਨੂੰ ਫਿਰ ਕਿਵੇਂ ਹੱਕ ਐਸਜੀਪੀਸੀ ਬਾਰੇ ਬੋਲਣ ਦਾ, ਜਦਕਿ ਉਹ ਆਪਣੇ ਆਪ ਨੂੰ ਪੋਲੀਟੀਕਲ ਪਾਰਟੀ ਸਮਝਦੇ ਨੇ? ਸੋ ਧਰਮ ਦੇ ਵਿੱਚ ਉਹ ਵੀ ਨਾ ਦਖਲ ਦੇਣ, ਉਹ ਕਹਿੰਦੇ ਜੀ ਸਾਨੂੰ ਹੱਕ ਹੈ ਅਤੇ ਬਾਕੀ ਹੋਰ ਕੋਈ ਬੋਲ ਨਹੀਂ ਸਕਦਾ, ਜਦਕਿ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਸਭ ਦੇ ਸਾਂਝੇ ਨੇ। ਉੱਥੇ ਜਿਹੜੀ ਉਹਨਾਂ ਨੂੰ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਦੇ ਵਿੱਚ ਕੋਈ ਖਾਮੀਆਂ ਨਾ ਰਹਿਣ ਅਤੇ ਉਹਦੇ ਵਿੱਚ ਹਰੇਕ ਨੂੰ ਸਲਾਹ ਦੇਣ ਦਾ ਜਾਂ ਉਹਦੇ ਵਿੱਚ ਉਹਦਾ ਹਿਸਾਬ ਕਿਤਾਬ ਮੰਗਣ ਦਾ ਸਭ ਨੂੰ ਹੱਕ ਹੋਣਾ ਚਾਹੀਦਾ ਨਾ। ਜੋ ਵਿਪਕਸ਼ ਨੇ ਸਵਾਲ ਉਠਾਣੇ ਹੈ ਉਹ ਉਠਾਤੇ ਰਹੇ, ਕਿਉਂਕਿ SGPC ਕੇ ਚੋਣ ਹੋ ਕੇ ਉਨਕੋ ਤਕਲੀਫ ਹੋ ਰਹੀ ਹੈ ਔਰ ਹਮਨੇ ਤੋ SGPC ਕੀ ਚੋਣ ਕਰਾਣੀ ਹੈ, ਜੋ ਵੀ ਇਸਕੇ ਲਈ ਕਰਨਾ ਪੜਾ ਉਹ ਕਰੇਂਗੇ। ਵੀ ਬਾਹਰ ਜਾਏਂਗੇ, ਆਜ ਵੋ ਵਹਾਂ ਪੇ ਵਿਧਾਨ ਸਭਾ ਮੇਂ ਖੁੰਜੇ ਮੇਂ ਲਗੇ ਬੈਠੇ ਹੈ, SGPC ਕੀ ਚੋਣ ਹੋਗੀ, SGPC ਸੇ ਵੀ ਬਾਹਰ ਨਿਕਲੇਂਗੇ, ਉਨਕੋ ਇਸ ਬਾਤ ਕਾ ਫਿਕਰ ਹੈ। ਵੱਡਾ ਸਵਾਲ ਇੱਕੋ ਪੁੱਛਾਂਗੇ ਇਸ ਬਹਿਸ ਦੇ ਵਿੱਚ, ਵੱਡਾ ਸਵਾਲ ਇਹ ਪੁੱਛਿਆ ਜਾਵੇਗਾ SGPC ਚੋਣਾਂ ਲਈ ਪੰਜਾਬ ਵਿਧਾਨ ਸਭਾ ਵਿੱਚ ਲਿਆਂਦੇ ਮਤੇ ਦੇ ਕੇਂਦਰ 'ਚ ਕੌਣ ਆ? ਇਸ ਸਵਾਲ 'ਤੇ ਜਿਹੜਾ ਧਿਆਨ ਦੇਣਾ, ਇਸੇ ਸਵਾਲ 'ਤੇ ਬਹਿਸ ਹੋਵੇਗੀ। ਖਾਸ ਪੈਨਲ ਸਾਡੇ ਨਾਲ ਸਟੂਡੀਓ 'ਚ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ। ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਸਿੱਖ ਬੁੱਧੀਜੀਵੀ ਦੇ ਤੌਰ 'ਤੇ ਸਾਡਾ ਮੌਜੂਦ ਰਹਿਣਗੇ। ਡਾਕਟਰ ਢਿੱਲੋਂ ਤੁਹਾਡਾ ਬਹੁਤ ਸਵਾਗਤ ਹੈ। ਪਰਮਜੀਤ ਕੌਰ ਲਾਂਡਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ, ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ ਅਤੇ ਇਸਤਰੀ ਅਕਾਲੀ ਦਲ ਦੇ ਵਿੱਚ ਜਨਰਲ ਸਕੱਤਰ ਦੇ ਅਹੁਦੇ 'ਤੇ ਕਾਇਮ ਨੇ। ਪਰਮਜੀਤ ਕੌਰ ਲਾਂਡਾ ਤੁਹਾਡਾ ਬਹੁਤ ਸਵਾਗਤ ਹੈ। ਡਾਕਟਰ ਤਾਰਨ ਸੰਧੂ ਕਾਂਗਰਸ ਦੇ ਬੁਲਾਰੇ, ਡਾਕਟਰ ਤਾਰਨ ਸੰਧੂ ਤੁਹਾਡਾ ਬਹੁਤ ਸਵਾਗਤ ਹੈ। ਕੈਪਟਨ ਬਿਕਰਮਜੀਤ ਸਿੰਘ ਆਮ ਆਦਮੀ ਪਾਰਟੀ ਦੇ ਬੁਲਾਰੇ, ਕੈਪਟਨ ਬਿਕਰਮਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਕਰਨੈਲ ਸਿੰਘ ਪੀਰ ਮੁਹੰਮਦ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਜਨਰਲ ਸਕੱਤਰ ਦੇ ਬੁਲਾਰੇ ਨੇ, ਕਰਨੈਲ ਸਿੰਘ ਪੀਰ ਮੁਹੰਮਦ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਪਰਮਜੀਤ ਕੌਰ ਲਾਂਡਾ ਤੁਹਾਨੂੰ ਕਰਨਾ ਚਾਹੂੰਗਾ। ਲਾਂਡਾ ਜੀ, ਸਵਾਲ ਇਹ ਹੈਗਾ ਕਿ
ਤੁਹਾਡੇ ਵਿਰੋਧੀ ਤੁਹਾਡੇ 'ਤੇ ਇਲਜ਼ਾਮ ਲਾਉਂਦੇ ਆ ਕਿ BJP ਇਲੈਕਸ਼ਨ ਕਰਵਾਉਣਾ ਨਹੀਂ ਚਾਹੁੰਦੀ ਗੀ। ਮੇਰਾ ਸਵਾਲ ਥੋੜ੍ਹਾ ਜਿਹਾ ਉਲਟ ਹੈਗਾ ਕਿ ਤੁਹਾਨੂੰ ਲੱਗਦਾ ਕਿ RSS ਇਲੈਕਸ਼ਨ ਕਰਵਾਉਣਾ ਚਾਹੁੰਦੀ ਹੈ BJP ਦੇ ਨਾਲ ਰਲ ਕੇ SGPC ਦੇ? ਨਹੀਂ, ਮੇਰੇ ਖਿਆਲ 'ਚ ਤਾਂ ਇਹ ਇੱਕ ਜਿਵੇਂ ਕਹਿਣ ਦੀ ਗੱਲ ਹੁੰਦੀ ਹੈ, ਵਿਰੋਧ ਕਰਨ ਵਾਸਤੇ ਵਿਰੋਧ ਕੀਤਾ ਜਾ ਰਿਹਾ ਤਾਂ ਇੱਕ ਕੋਈ ਗੱਲ ਕੱਢਣੀ ਹੁੰਦੀ ਹੈ। ਜਿਵੇਂ ਸਾਡੀ ਮੇਨ ਵਿਰੋਧੀ ਪਾਰਟੀ ਹਮੇਸ਼ਾ ਰਹੀ ਹੈ ਕਾਂਗਰਸ ਪਾਰਟੀ, ਅਤੇ ਹੁਣ ਆਮ ਆਦਮੀ ਪਾਰਟੀ ਆ, ਹੋਰ ਜਿਹੜੇ ਇੱਕਾ ਦੁੱਕਾ ਆਏ ਨੇ ਸਾਹਮਣੇ, ਉਹ ਸਾਰਿਆਂ ਨੇ ਕੋਈ ਨਾ ਕੋਈ ਮੁੱਦਾ ਲੈ ਕੇ, ਕਿਉਂਕਿ ਆਪ ਇਹ ਹਲੇ ਵੀ ਭਾਵੇਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਬੜਾ ਨੰਗਾ ਚਿੱਟਾ ਹੋ ਗਿਆ ਕਿ ਅਸੀਂ SGPC ਲੜਦੇ ਹਾਂ। ਮੈਂ ਥੋੜਾ ਸਵਾਲ ਸਿੱਧਾ ਕਰ ਰਿਹਾ, ਮੈਂ ਥੋੜਾ ਸਵਾਲ ਸਿੱਧਾ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ, ਇੱਕ ਮਿੰਟ, ਮੈਂ ਥੋੜਾ ਸਵਾਲ ਸਿੱਧਾ ਕਰ ਰਿਹਾ ਪਰਮੀ ਕੋਲ ਲੜਨਾ, ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਇਲੈਕਸ਼ਨ ਨਹੀਂ ਕਰਾਉਣਾ ਚਾਹੁੰਦੇ, RSS ਕਰਵਾਉਣਾ ਚਾਹੁੰਦੀ ਹੈ, ਕੀ ਇਸ ਸਵਾਲ ਦਾ ਕੋਈ ਮਤਲਬ ਹੈ ਜਾਂ ਨਹੀਂ? ਨਹੀਂ, ਮੇਰੇ ਖਿਆਲ 'ਚ RSS ਦਾ ਹਾਲੇ ਤੱਕ ਤਾਂ ਕੋਈ ਜਾਰੀ ਤੌਰ 'ਤੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਨਹੀਂ ਕਿ ਉਹ ਕੋਈ ਇਸ ਤਰ੍ਹਾਂ ਦਾ ਕੋਈ ਇੰਟਰਸਟ ਲੈ ਰਹੀ ਹੈ ਕਿ ਇਲੈਕਸ਼ਨ ਹੋਣੇ ਚਾਹੀਦੇ ਨੇ। ਬਿਨਾਂ ਸ਼ੱਕ ਅਕਾਲੀ ਦਲ ਔਰ BJP ਦੇ ਬੜੀਆਂ ਲੰਬੀਆਂ ਬੜੀਆਂ ਪੁਰਾਣੀਆਂ ਸਾਂਝਾਂ ਨੇ, ਔਰ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਹਾਲੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਹਾਂ, ਵਿਰੋਧੀਆਂ ਦਾ ਪ੍ਰਚਾਰ ਜ਼ਰੂਰ ਹੈ ਅਤੇ ਉਹ ਪ੍ਰਚਾਰ ਪਹਿਲਾਂ ਤੋਂ ਵੀ ਕਰਦੇ ਰਹੇ ਨੇ, ਹੁਣ ਅੱਗੇ ਵੀ ਕਰਦੇ ਰਹਿਣਗੇ, ਔਰ ਮੈਨੂੰ ਤਾਂ ਲੱਗਦਾ ਵੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਨੂੰ ਇਸ ਗੱਲ 'ਤੇ ਵਿਸ਼ਵਾਸ ਨਹੀਂ ਹੈਗਾ ਕਿ RSS ਇਸ ਪਿੱਛੇ ਹੈ ਜਾਂ ਨਹੀਂ। ਨਹੀਂ, ਬਿਲਕੁਲ ਨਹੀਂ, ਮੇਰੇ ਖਿਆਲ 'ਚ ਬਿਲਕੁਲ ਕੋਈ ਇਹੋ ਜਿਹੀ ਗੱਲ ਹੈ ਨਹੀਂ ਕਿ ਕੋਈ ਇਹ ਪਾਰਟੀ BJP ਦੀ ਗੱਲ ਕਰ ਲਓ ਹੈ RSS ਦੀ। ਹਾਂ, ਕਾਂਗਰਸ ਵਾਲੇ ਆ, ਆਮ ਆਦਮੀ ਪਾਰਟੀ ਆ, ਦੂਜੀਆਂ ਪਾਰਟੀਆਂ ਜ਼ਰੂਰ ਹੁਣ ਚਾਹੁੰਦੀਆਂ ਨੇ, ਉਹਨਾਂ ਦੀ ਹੁਣ ਇੱਛਾ ਜਾਗ੍ਰਿਤ ਹੋਈ ਹੈ, ਕਿਉਂਕਿ ਪਿਛਲੀ ਵਾਰ ਵੀ ਜਦੋਂ ਬਰਗਾੜੀ ਵਾਲੇ ਇਸ਼ੂ 'ਤੇ ਵਿਧਾਨ ਸਭਾ ਦਾ ਸੈਸ਼ਨ ਹੋਇਆ, ਅੱਜ ਵੀ, ਕਿਉਂਕਿ ਮੈਨੂੰ ਲੱਗਦਾ ਕਿ ਅੱਜ ਜਿਹੜੀ ਇਹ ਗੱਲ ਹੋਈ ਹੈ ਕਿ ਮਤਾ ਲੈ ਕੇ ਆਉਂਦਾ ਫੂਲਕਾ ਸਾਹਿਬ ਨੇ ਅਤੇ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਨੇ ਅਥੋਰਾਈਜ਼ ਕੀਤਾ, ਮੇਰੇ ਖਿਆਲ 'ਚ ਇਸ ਚੀਜ਼ ਦੀ ਲੋੜ ਕੀ ਹੈ ਕਿ ਕੈਪਟਨ ਸਾਹਿਬ ਅੱਗੇ ਪਿੱਛੇ ਮੋਦੀ ਸਾਹਿਬ ਨੂੰ ਜਾਂ ਮਿਨਿਸਟਰਾਂ ਨੂੰ ਨਹੀਂ ਮਿਲਦਾ, ਇਹ ਵੀ ਇੱਕ ਮੁੱਦਾ, ਇਹਨੂੰ ਲੈ ਕੇ ਬਿਨਾਂ ਮਤੇ ਤੋਂ ਨਹੀਂ ਜਾ ਸਕਦੇ ਸੀ। ਪਿੱਛੇ ਕੋਈ ਪਾਰਟੀ ਤਾਂ ਨਹੀਂ ਹੈਗੀ, ਪਾਰਟੀ ਕੌਣ ਹੋ ਸਕਦੀ, ਖੁਦ ਆਮ ਆਦਮੀ ਜਿਹੜੀ ਪਾਰਟੀ ਹੈ ਉਹ ਖੁਦ ਚਾਹੁੰਦੇ ਨੇ, ਕਿਉਂਕਿ ਜੇ ਆਪਾਂ ਉਹਨਾਂ ਦਾ ਵਿਧਾਨ ਸਭਾ ਦੇ ਇਲੈਕਸ਼ਨਾਂ ਦੇ ਵੇਲੇ ਦੇਖਿਆ ਜਾਵੇ, ਜਿਸ ਤਰੀਕੇ ਨਾਲ ਉਹਨਾਂ ਨੇ ਸਿੱਖ ਸੈਂਟੀਮੈਂਟਸ ਨੂੰ ਭਾਵੁਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਵੀ ਹੈ ਕੇਜਰੀਵਾਲ ਸਾਹਿਬ ਜਿਵੇਂ ਕਿਸੇ ਇੱਕ ਗਰਮ ਖਿਆਲੀ ਵਿਅਕਤੀ ਦੇ ਘਰ ਰਹੇ ਨੇ, ਅਦਰਵਾਈਜ਼ ਉਹ ਸਿੱਖ ਇਸ਼ੂਜ਼ 'ਤੇ ਉਹ ਹਮੇਸ਼ਾ ਬਰਗਾੜੀ ਦੀ ਗੱਲ ਕਰਦੇ ਰਹੇ ਨੇ, ਤਾਂ ਉਹਨਾਂ ਦੀ ਵੀ ਕਿਤੇ ਨਾ ਕਿਤੇ ਇੱਛਾ ਹੈ, ਕਿਉਂਕਿ SGPC 'ਤੇ ਉਹ ਵੀ ਕੰਟਰੋਲ ਕਰਨਾ ਚਾਹੁੰਦੇ ਨੇ। ਸੋ ਜਾਰੀ ਤੌਰ 'ਤੇ ਸਾਨੂੰ ਖੁਸ਼ੀ ਹੈ ਕਿ ਇਹ ਪਾਰਟੀਆਂ ਵੀ ਆਪਣੇ ਆਪ ਨੂੰ ਧਾਰਮਿਕ ਮੁੱਦਿਆਂ ਦੇ ਵਿੱਚ ਅੱਗੇ ਲੈ ਕੇ ਆਉਣਾ ਚਾਹੁੰਦੇ, ਜਿਹੜੀਆਂ ਸੋ ਕਾਲਡ ਆਪਣਾ ਇੱਕ ਫੇਸ ਲਈ ਫਿਰਦੀਆਂ ਸੀ ਕਿ ਅਸੀਂ ਸੈਕੂਲਰ ਪਾਰਟੀ। ਤੁਹਾਨੂੰ 2 ਸਾਲਾਂ ਦੇ ਵਿੱਚ ਪਹਿਲੀ ਵਾਰੀ ਯਾਦ ਆਇਆ ਕਿ SGPC ਚੋਣਾਂ ਹੋਣੀਆਂ ਚਾਹੀਦੀਆਂ ਜਾਂ ਤੁਹਾਨੂੰ ਯਾਦ ਕਰਵਾਇਆ ਗਿਆ? KP ਜੀ, ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਵੀ ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ ਜਾਂ ਹੋਰ ਪੱਟ ਕੇ ਇਹਨਾਂ ਨੂੰ ਰੱਖੋ ਪਾਸੇ। ਪਹਿਲੀ ਤਾਂ ਬੇਸਿਕ ਗੱਲ ਇਹ ਹੈ ਕਿ ਕੀ 8 ਸਾਲ ਹੋ ਗਏ ਚੋਣ ਨਹੀਂ ਹੋਈ, ਇਹ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਪਹਿਲੀ ਗੱਲ। ਇਹਦੇ 'ਤੇ ਇੱਕ ਮਤ ਹੁੰਦੇ ਆ ਕਿ ਨਹੀਂ ਹੁੰਦੇ। 15 ਨਵੰਬਰ 1920 ਦੀ ਬਣੀ ਹੈ, ਇੱਕ ਵਾਰ ਤਾਂ ਉਦੋਂ ਜ਼ਿਆਦਾ ਡਿਲੇ ਹੋਇਆ ਜਦੋਂ ਪੰਜਾਬ ਪ੍ਰੋਬਲਮ ਪੰਜਾਬ 'ਚ ਚੱਲ ਰਹੀ ਸੀ, ਸਾਰਿਆਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ, ਪਰ ਹੁਣ ਤਾਂ ਕੋਈ ਨਹੀਂ, 18/9/2016 ਨੂੰ ਇਹ ਚੋਣ ਹੋਣੀ ਚਾਹੀਦੀ ਸੀ ਅਤੇ ਅੱਜ 19 ਆ ਗਿਆ, 8 ਸਾਲ ਹੋ ਗਏ ਹੈ। ਅਤੇ ਇਹਦੇ 'ਚ ਜੇ ਆਮ ਆਦਮੀ ਪਾਰਟੀ ਨੇ ਕਰ ਲਈ ਕਾਂਗਰਸ ਨੂੰ ਨਹੀਂ ਸੀ ਜਾਂ ਨਹੀਂ, ਚਲੋ ਕੋਈ ਹੋਰ ਵੱਡੇ ਮਸਲੇ ਹੋਣ, ਜੇ ਗੱਲ ਇਹ ਨਹੀਂ ਇਸ਼ੂ ਹੁੰਦਾ, ਸਵਾਲ ਹੈ ਕਿ ਜੇ ਕਿਸੇ ਪਾਰਟੀ ਨੇ ਇੱਕ ਇਸ਼ੂ ਉਠਾਤਾ, ਹੁਣ ਫਾਰ ਐਗਜ਼ਾਮਪਲ ਜਸਟਰ ਰਣਜੀਤ ਸਿੰਘ ਕਮਿਸ਼ਨ ਸੀ, ਆਮ ਆਦਮੀ ਪਾਰਟੀ ਨੇ ਉਹਦੀ ਸਪੋਰਟ ਕੀਤੀ ਹੈ, ਅਕਾਲੀ ਦਲ ਨੇ ਉਹਦਾ ਬਾਈਕਾਟ ਕੀਤਾ। ਠੀਕ ਹੈ, ਠੀਕ ਹੈ, ਮੈਂ ਵਾਪਸ ਆਉਂਦਾ। ਕੈਪਟਨ ਬਿਕਰਮਜੀਤ ਸਿੰਘ, ਤੁਹਾਨੂੰ ਕਿਹਾ ਜਾ ਰਿਹਾ ਕਾਂਗਰਸ ਦੀ ਵੀ ਟੀਮ ਆ ਤੁਸੀਂ? ਵੇਖੋ, ਹੁਣ ਤੱਕ ਤੁਸੀਂ ਇਤਿਹਾਸ ਦੇਖ ਲਓ, ਸਾਡੀ ਤਾਂ ਪਾਰਟੀ ਨਵੀਂ ਹੈ, ਵਿਧਾਨ ਸਭਾ ਇਲੈਕਸ਼ਨ ਕਾਂਗਰਸ ਅਤੇ ਅਕਾਲੀ ਦਲ ਨੇ ਰਲ ਕੇ ਲੜੀ, ਨੰਬਰ 1, ਇਹ ਸਾਰਿਆਂ ਨੂੰ ਪਤਾ। ਦੂਸਰੀ ਗੱਲ, ਅਸੀਂ ਜੇ ਬੀ ਟੀਮ ਹਾਂ ਤਾਂ ਫਿਰ ਕਈ ਐਸੇ ਮਸਲੇ ਨੇ ਜਿਵੇਂ ਬਾਦਲ ਸਾਹਿਬ ਦੀਆਂ ਬੱਸਾਂ, ਉਹ ਜਿੰਨੀਆਂ ਨਜਾਇਜ਼ ਬੱਸਾਂ ਦਿੱਲੀ ਜਾਂਦੀਆਂ, ਇੱਕ ਇੱਕ ਪਰਮਿਟ 'ਤੇ 5-5 ਚੱਲਦੀਆਂ, ਉਹ ਕਿਵੇਂ ਚੱਲਦੀਆਂ ਲੁਧਿਆਣੇ ਦੀ? ਤੁਸੀਂ ਕੈਪਟਨ ਬਿਕਰਮ ਸਿੰਘ ਜਲਦੀ ਇਸ਼ੂ ਦੂਜੇ ਪਾਸੇ ਲੈ ਗਏ, ਤੁਹਾਡਾ ਤਾਂ ਦਿੱਲੀ ਸਮਝੌਤਾ ਰਿਹਾ, ਕਿਹਦਾ? ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਤੁਸੀਂ ਸਿੱਧਾ ਇੱਥੇ ਆ ਗਏ ਕਿ ਪਰਦੇ ਪਿੱਛੇ ਇਕੱਠੇ ਸੀ, ਤੁਸੀਂ ਤਾਂ ਪਰਦੇ ਦੇ ਬਾਹਰ ਇਕੱਠੇ ਸੀ। ਬਿਲਕੁਲ ਗਲਤ ਗੱਲ ਹੈ, ਕਦੋਂ ਸਮਝੌਤਾ ਰਿਹਾ? ਤੁਸੀਂ ਉਹ ਜਿਹੜੇ ਸਮਝੌਤੇ ਦੀ 30 ਦਿਨ ਦੀ ਸਰਕਾਰ ਉਦੋਂ ਦੀ ਗੱਲ ਕਰ ਰਹੇ ਹੋ, ਸਰਕਾਰ ਹਾਂ ਬਸ 30 ਦਿਨਾਂ ਦੀ ਸਰਕਾਰ ਸੀ, ਪਰ ਹੁਣ ਜਿਹੜੀ ਅਸੀਂ ਕਹਿੰਦੇ ਅਸੀਂ ਬੀ ਟੀਮ ਹੈ, ਤੇ ਬੀ ਟੀਮ ਤੇ ਇਹ ਨੇ ਜਿਹੜੇ ਰਲ ਕੇ ਲੜਦੇ ਆ, ਇੱਕ ਦੂਜੇ ਦੇ ਬਿਜ਼ਨਸ ਇੰਟਰਸਟ ਪ੍ਰੋਟੈਕਟ ਕਰਦੇ ਨੇ, ਇੱਕ ਦੂਜੇ ਦੀਆਂ ਸੀਟਾਂ ਦਾ ਧਿਆਨ ਰੱਖ ਕੇ ਕੈਂਡੀਡੇਟ ਦਿੰਦੇ ਨੇ, ਚਾਹੇ ਪਟਿਆਲਾ ਚਾਹੇ ਬਠਿੰਡਾ ਹੋਵੇ, ਇਹ ਸਾਰੀਆਂ ਚੀਜ਼ਾਂ ਇਹ ਕਰਦੇ ਨੇ। ਸੋ ਜਿਹੜੀ ਤੁਹਾਨੂੰ ਬੀ ਟੀਮ ਕੌਣ ਲੱਗਦਾ? ਬੀ ਟੀਮ ਕੋਈ ਵੀ ਨਹੀਂ, ਬੀ ਟੀਮ ਕੀ ਬੀ ਟੀਮ ਹੈ ਹੀ ਨਹੀਂ, ਬੀ ਟੀਮ ਅਸੀਂ ਹੀ ਹੈਗੇ। ਵੈਸੇ ਤੁਸੀਂ ਕਹਿੰਦੇ ਅਕਾਲੀ ਕਾਂਗਰਸ ਰਲੇ ਹੋਏ ਆ,
ਉਹ ਬੀ ਟੀਮ ਕਾਹਦੀਆਂ ਨੇ, ਦੋਵੇਂ ਪੁਰਾਣੀਆਂ ਪਾਰਟੀਆਂ ਨੇ, ਸੋ ਇਸ ਕਰਕੇ ਬੀ ਟੀਮ ਕਿਉਂ ਇੱਕ ਦੂਜੇ ਦਾ ਸਮਰਥਨ ਦਿੰਦੀਆਂ ਇਹ ਪਾਰਟੀਆਂ ਆਪਸ 'ਚ? ਇਸ ਮੁੱਦੇ ਤੁਸੀਂ ਇੱਕ ਦੂਜੇ ਨੂੰ ਸਮਰਥਨ ਦੇ ਰਹੇ ਹੋ? ਕਿਉਂ ਇਸ ਮੁੱਦੇ 'ਤੇ ਕਿਉਂ? ਆਹ ਜਿਹੜਾ ਮੁੱਦਾ ਉਠਾਇਆ, ਕਿਹਨੇ ਉਠਾਇਆ? ਇਹ ਆਮ ਆਦਮੀ ਪਾਰਟੀ ਦਾ ਮੁੱਦਾ ਹੈ, ਕੋਈ ਵੀ ਮੁੱਦਾ ਹੈ, ਤੁਸੀਂ ਪੰਜਾਬ ਤੋਂ ਹੁਣ ਤੋਂ ਇਲੈਕਸ਼ਨ ਫਿਰ ਕਾਂਗਰਸ ਬੀ ਟੀਮ ਦਾ ਰੋਲ ਨਿਭਾ ਰਹੀ ਹੈ ਇਸ 'ਚ? ਕਾਂਗਰਸ ਬੀ ਟੀਮ ਕਿਉਂ ਰੋਲ ਨਿਭਾ ਰਹੀ ਹੈ? ਮੁੱਦਾ ਤੁਸੀਂ ਚੁੱਕਿਆ, ਤੁਸੀਂ ਸੁਣੋ, ਤੁਹਾਡੇ ਕਹਿਣ ਨਾਲ ਬੀ ਟੀਮ, ਮੇਰੇ ਕਹਿਣ ਨਾਲ ਨਹੀਂ, ਇਹ ਸਵਾਲ ਹੈ ਬਿਕਰਮਜੀਤ ਸਿੰਘ ਜੀ, ਮੈਂ ਸਵਾਲ ਹੈ, ਮੈਂ ਉਸ ਸਵਾਲ ਦਾ ਜਵਾਬ ਤੁਹਾਡੇ ਤੋਂ ਲੈਣਾ, ਮੈਂ ਮੇਰੇ ਕਹਿਣ ਨਾਲ ਨਹੀਂ ਕੁਝ ਹੋਣਾ, ਅੱਛਾ ਫਿਰ ਬੀ ਟੀਮ ਦਾ ਸਵਾਲ ਸਵਾਲ ਉੱਤੇ ਮੈਂ ਤਾਂ ਪੁੱਛੂਗਾ ਨਾ ਤੁਹਾਡੇ ਤੋਂ, ਅਸੀਂ ਕੋਈ ਬੀ ਟੀਮ, ਉਹ ਕਹਿ ਰਿਹਾ ਬੰਦ ਕਮਰਾ ਮੀਟਿੰਗ ਕਰਦੇ ਹੋ ਤੁਸੀਂ, ਉਹ ਕਹਿ ਰਿਹਾ ਉਹਦੇ ਕਹਿਣ ਨਾਲ ਕੀ ਹੋ ਜਾਂਦਾ, ਉਹਨਾਂ ਦਾ ਕਿਰਦਾਰ ਦੇਖੋ, ਆਮ ਆਦਮੀ ਪਾਰਟੀ ਚਾਹੁੰਦੀ ਹੈ ਐਸਜੀਪੀਸੀ ਚੋਣਾਂ 'ਚ ਉਤਰਨਾ ਕਿ ਨਹੀਂ? ਆਮ ਆਦਮੀ ਪਾਰਟੀ ਹਾਲੇ ਚੋਣਾਂ, ਹਾਲੇ ਸਾਡਾ ਮੁੱਦਾ ਕੀ ਹੈ ਕਿ ਇਲੈਕਸ਼ਨ ਹੋਣੀਆਂ ਚਾਹੀਦੀਆਂ, ਜਿਹੜਾ ਚੋਣਾਂ 'ਚ ਉਤਰਨਾ, ਆਮ ਆਦਮੀ ਪਾਰਟੀ ਚਾਹੁੰਦੀ ਹੈ ਐਸਜੀਪੀਸੀ ਚੋਣਾਂ 'ਚ ਉਤਰਨਾ ਕਿ ਨਹੀਂ? ਨਹੀਂ, ਹਾਲੇ ਮੈਂ ਗੱਲ ਨਹੀਂ ਕਰ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਕਿ ਹਾਲੇ ਮੁੱਦਾ ਕੀ ਹੈ, ਚੋਣਾਂ ਹੋਣੀਆਂ ਚਾਹੀਦੀਆਂ ਨੇ, ਅਸੀਂ ਪੋਲੀਟੀਕਲ ਕਾਲ ਉਹਦੇ ਬਾਅਦ ਲਵਾਂਗੇ, ਪਹਿਲਾਂ ਡਿਸੀਜਨ ਹੋ ਜੇ, ਹੈ ਤੁਹਾਡੇ ਧਿਆਨ 'ਚ ਹੈ? ਬਿਲਕੁਲ ਹੈਗਾ, ਚਲੋ ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। 3 ਸਾਲ ਚੋਣਾਂ 'ਚ ਦੇਰੀ ਹੋ ਗਈ ਹੈ, ਇਹ ਹੁਣ 8 ਸਾਲ ਕਹਿ ਰਿਹਾ ਕਿ 3 ਸਾਲ ਚੋਣਾਂ 'ਚ ਦੇਰੀ ਹੋ ਗਈ ਹੈ, ਅਤੇ ਹੁਣ ਵੀ 3-5 ਕਿਉਂ ਕੀਤੀ ਜਾ ਰਹੀ ਹੈ? ਇਸ ਦੇ ਸਿਆਸੀ ਚੱਕਰ ਵੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਕਿਉਂਕਿ ਲੋਕ ਸਭਾ ਚੋਣਾਂ ਦਾ ਜਦੋਂ ਵਰਾ ਹੋਵੇ ਤਾਂ ਐਸਜੀਪੀਸੀ ਚੋਣਾਂ ਦਾ ਮੁੱਦਾ ਆ ਜਾਵੇ ਤਾਂ ਫਿਰ ਉੱਥੋਂ ਇਹ ਵੀ ਟੀਮਾਂ ਨਿਕਲਦੀਆਂ ਹੈਗੀਆਂ, ਇਹ ਵੀ ਟੀਮਾਂ ਸਹੀ ਸੋਚ ਕਰਕੇ ਨਿਕਲਦੀਆਂ ਪਈਆਂ ਹੈਗੀਆਂ ਜਾਂ ਆਪਦੇ ਸਿਆਸੀ ਮਕਸਦ ਲਈ ਨਿਕਲਦੀਆਂ ਪਈਆਂ ਹੈਗੀਆਂ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਅਸੀਂ ਇੱਕ ਸਵਾਲ ਪੁੱਛ ਰਹੇ ਹਾਂ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਡਿਬੇਟ ਦੇ ਵਿੱਚ, ਐਸਜੀਪੀਸੀ ਚੋਣਾਂ ਲਈ ਪੰਜਾਬ ਵਿਧਾਨ ਸਭਾ 'ਚ ਲਿਆਉਂਦੇ ਮਤੇ ਦੇ ਕੇਂਦਰ 'ਚ ਕੌਣ ਆ? ਕਰਨੈਲ ਸਿੰਘ ਪੀਰੋਮਤ, ਇਸ ਮਤੇ ਦਾ ਕੋਈ ਨਾ ਕੋਈ ਤਾਂ ਕ੍ਰੈਡਿਟ ਲਊਗਾ, ਇਸ ਮਤੇ ਦਾ ਕ੍ਰੈਡਿਟ ਲੈਣ ਲਈ ਸਾਰੀਆਂ ਪਾਰਟੀਆਂ ਆਪਦੇ ਆਪ ਨੂੰ ਅੱਗੇ ਰੱਖਣਾ ਚਾਹੁੰਦੀਆਂ ਹੈਗੀਆਂ, ਅਕਾਲੀ ਭਾਰਤੀ ਜਨਤਾ ਪਾਰਟੀ ਨੂੰ ਪਾਸੇ ਰੱਖ ਕੇ। ਇਹਦਾ ਮਤਲਬ ਇਹ ਸਮਝ ਆਵੇ, ਕਾਂਗਰਸ, ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤਿੰਨਾਂ ਨੇ ਮਿਲ ਕੇ ਇਹ ਮਤਾ ਲਿਆਂਦਾ, ਕਿ ਨਹੀਂ ਸਮਝਿਆ ਜਾਂਦਾ? ਦੇਖੋ ਇਹਦੇ 'ਚ ਮਾੜੀ ਗੱਲ ਕੀ ਹੈ, ਮਤਾ ਜੇ ਆਇਆ ਹੈ ਤਾਂ ਇਹ ਕੰਮ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਖੁਦ ਕਰਨਾ ਚਾਹੀਦਾ, ਜਿਨ੍ਹਾਂ ਦੇ ਕੰਟਰੋਲ ਦੇ ਵਿੱਚ ਸਾਰਾ ਪ੍ਰਬੰਧ ਪਿਛਲੇ 8 ਸਾਲਾਂ ਤੋਂ, ਭਾਵੇਂ ਤਾਂ ਕਈ ਸਾਲਾਂ ਤੋਂ ਚੱਲਦਾ ਆ ਰਿਹਾ, ਲੇਕਿਨ ਇਲੈਕਸ਼ਨ ਹੋਈ ਸੀ 2011 ਦੇ ਵਿੱਚ ਅਤੇ ਉਸ ਤੋਂ ਬਾਅਦ ਹੁਣ 2019 ਆ ਗਿਆ, ਅਤੇ ਜਦੋਂ ਇੱਕ ਡੈਮੋਕ੍ਰੈਟਿਕ ਸਿਸਟਮ ਬਣਿਆ ਹੋਇਆ ਜਿਹਦੇ ਵਿੱਚ ਹਰ 5 ਸਾਲ ਬਾਅਦ ਚੋਣਾਂ ਹੁੰਦੀਆਂ ਨੇ, ਪਹਿਲਾਂ ਵੀ ਜਦੋਂ ਟੌੜਾ ਸਾਹਿਬ ਪ੍ਰਧਾਨ ਸਨ ਉਦੋਂ ਸੈਂਟਰ ਨੇ ਬੜਾ ਲੰਮਾ ਸਮਾਂ ਚੋਣਾਂ ਨਹੀਂ ਕਰਾਈਆਂ ਅਤੇ ਉਹ ਕਈ ਸਾਲ ਪ੍ਰਧਾਨ ਰਹੇ, ਉਦੋਂ ਵੀ ਕੁਐਸਚਨ ਮਾਰਕ ਲੱਗਦਾ ਰਿਹਾ, ਲੇਕਿਨ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ BJP ਨਾਲ ਗੱਠਜੋੜ ਹੈ ਔਰ ਕੇਂਦਰ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਜਿਹੜਾ ਕੰਮ ਕੇਂਦਰ ਸਰਕਾਰ ਨੂੰ ਅਤੇ ਅਕਾਲੀ ਦਲ ਨੂੰ ਕਰਨਾ ਚਾਹੀਦਾ ਸੀ, ਜੇਕਰ ਅੱਜ ਵਿਧਾਨ ਸਭਾ ਦੇ ਵਿੱਚ HS ਫੂਲਕਾ ਜੀ ਨੇ ਮਤਾ ਲਿਆ ਕੇ ਕੀਤਾ ਤਿੰਨ ਦੇ ਵਿੱਚ, ਮੈਨੂੰ ਲੱਗਦਾ ਕਿ ਸਕੂਲਕਾਂ ਨੂੰ ਸਲਾਹ ਸ਼੍ਰੋਮਣੀ ਅਕਾਲੀ ਦਲ ਦਾ ਟਕਸਾਲ ਨਹੀਂ ਦਿੱਤੀ ਹੈ। ਦੇਖੋ ਕੱਲ੍ਹ ਰਾਤ ਸਾਡੀ ਮੀਟਿੰਗ ਹੋਈ ਸੀ ਜਥੇਦਾਰ ਬ੍ਰਹਮਪੁਰਾ ਸਾਹਿਬ ਦੀ ਰਿਹਾਇਸ਼ ਦੇ ਵਿੱਚ, ਫੂਲਕਾ ਸਾਹਿਬ ਸੀ, ਮੈਂ ਸੀ ਔਰ ਸੇਖਵਾਂ ਸਾਹਿਬ ਸੀ, ਔਰ ਉੱਥੇ ਉਹਨਾਂ ਨੇ ਫੂਲਕਾ ਸਾਹਿਬ ਨੇ ਇੱਕ ਸੁਝਾਅ ਲਿਆਂਦਾ ਸੀ ਕਿ ਮੈਂ ਆਹ ਮਤਾ ਲੈ ਕੇ ਆਉਣਾ ਚਾਹੁੰਦਾ ਔਰ ਮੈਂ ਚਾਹੁੰਦਾ ਕਿ ਇਹਦੇ ਵਿੱਚ ਮੈਨੂੰ ਸਮਰਥਨ ਮਿਲਣਾ ਚਾਹੀਦਾ, ਖਾਸ ਕਰਕੇ ਉਹਨਾਂ ਪੰਥਕ ਧਿਰਾਂ ਵੱਲੋਂ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਪੰਥ ਦੇ ਨਾਂ 'ਤੇ ਸੇਵਾ ਕਰ ਰਹੀਆਂ ਨੇ, ਅਤੇ ਉਹ ਕਹਿੰਦੇ ਕਿ ਮੈਨੂੰ ਤੁਹਾਡੇ ਤੋਂ ਆਸ ਹੈ ਕਿ ਤੁਸੀਂ ਮੇਰਾ ਜਿਹੜਾ ਇਹ ਕੋਈ ਪੋਲੀਟੀਕਲ ਏਜੰਡਾ ਨਹੀਂ ਹੈਗਾ, ਇਸ ਦੇ ਪਿੱਛੇ ਕੋਈ ਇਹਨੂੰ RSS ਕਹਿ ਦੇਵੇ, ਕੋਈ ਇਹਨੂੰ ਕਾਂਗਰਸ ਕਹਿ ਦੇਵੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਮੈਨੂੰ ਅਕਾਲੀ ਦਲ ਵਾਲੇ ਕਹਿਣਗੇ ਵੀ, ਲੇਕਿਨ ਤੁਸੀਂ ਇਸ ਗੱਲ ਨੂੰ ਸਮਝ ਕੇ ਫਿਰ ਅਸੀਂ ਉਹਦਾ ਸਮਰਥਨ ਕੀਤਾ, ਅਸੀਂ ਕਿਹਾ ਕਿ ਤੁਸੀਂ ਮਤਾ ਲੈ ਕੇ ਆਓਗੇ ਭਾਵੇਂ ਵਿਧਾਨ ਸਭਾ ਦੇ ਅੰਦਰ ਸਾਡੇ ਬੰਦੇ ਨਹੀਂ ਹੈਗੇ, ਲੇਕਿਨ ਇਹ ਮਤੇ ਦੇ ਉੱਤੇ ਕਿਸੇ ਦਾ ਵਿਰੋਧ ਜਾਇਜ਼ ਬਣਦਾ ਹੀ ਨਹੀਂਗਾ। ਇਸ ਮਤੇ ਦਾ ਕ੍ਰੈਡਿਟ ਦਈਏ ਕਿਹਨੂੰ? ਇਹ ਕ੍ਰੈਡਿਟ ਫੂਲਕਾ ਸਾਹਿਬ ਨੂੰ, ਫੂਲਕਾ ਸਾਹਿਬ ਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹਨੇ ਉਹਨੂੰ ਹਾਮੀ ਭਰੀ ਹੈ ਕਿ ਸੇਵਾ ਸਿੰਘ ਸੇਖਵਾਂ ਅਤੇ ਬ੍ਰਹਮਪੁਰਾ। ਦੇਖੋ ਤੇ ਸੇਵਾ ਸਿੰਘ ਸੇਖਵਾਂ ਨੇ ਜਿੰਨੇ ਵੀ ਹਾਮੀ ਭਰੀ ਹੈ, ਮੈਂ ਤਾਂ ਕਹਿੰਦਾ ਕ੍ਰੈਡਿਟ ਬੀਬੀ ਲਾਡਾ ਨੂੰ ਮਿਲਣਾ ਚਾਹੀਦਾ। ਤੁਹਾਡੇ ਤੇ ਸਵਾਲ ਉੱਠਦਾ ਕਿ ਸੇਵਾ ਸਿੰਘ ਸੇਖਵਾਂ ਸ਼੍ਰੋਮਣੀ ਕਮੇਟੀ ਜਾਣਾ ਚਾਹੁੰਦੇ ਸੀਗੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨਾ ਚਾਹੁੰਦੇ ਸੀਗੇ, ਇਸ ਲਈ ਤੁਸੀਂ ਇੱਕ ਵੱਖਰੀ ਪਾਰਟੀ ਬਣਾਈ, ਉਸ ਤੋਂ ਬਾਅਦ ਹੁਣ ਤੁਸੀਂ ਫੁਲਕਾ ਸਾਹਿਬ ਨੂੰ ਹਮਾਇਤ ਕਰ ਰਹੇ ਹੋ, ਤੁਹਾਡੇ ਤੇ ਸਵਾਲ ਉੱਠਦੇ ਪਏ ਕਰਨਾ ਨਹੀਂ। ਦੇਖੋ ਕੋਈ ਜਵਾਬ ਹੈਗਾ ਜੀ? ਦੇਖੋ SGPC ਦੇ 2 ਵਾਰ ਮੈਂਬਰ ਰਹੇ ਨੇ, ਹੁਣ ਵੀ ਮੈਂਬਰ ਨੇ, ਤੇ ਇਹਦੇ ਵਿੱਚ ਮਾੜਾ ਕੋਈ ਗੁਨਾਹ ਹੈ? ਜੇਕਰ ਉਹ SGPC ਦੇ ਪ੍ਰਧਾਨ ਵਜੋਂ ਸੇਵਾ ਕਰਨੀ ਚਾਹੁੰਦੇ ਸੀ ਤਾਂ ਉਹਨਾਂ ਨੇ ਕੋਈ ਇਹ ਗੱਲ ਮੰਗੀ ਥੋੜਾ? ਜੇ ਹਾਊਸ ਨੇ ਉਹਨਾਂ ਨੂੰ ਪ੍ਰਵਾਨਗੀ ਦਿੰਦਾ ਤੇ ਉਹ ਬਣ ਜਾਂਦੇ, ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕੀਤੀ ਨਹੀਂ। ਅੱਜ ਇਲਜ਼ਾਮਬਾਜ਼ੀ ਤਾਂ ਬਿਕਰਮਜੀਤ ਸਿੰਘ ਮਜੀਠੀਆ ਅੱਜ ਜਿਹੜੀ ਕਰ ਰਹੇ ਨੇ, ਉਹਨਾਂ ਨੂੰ ਤਾਂ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਅਸੀਂ ਵੀ ਹਾਮੀ ਹਾਂ ਕਿ ਇਲੈਕਸ਼ਨ ਹੋਣਾ ਚਾਹੀਦਾ, ਅਤੇ ਇਲੈਕਸ਼ਨ ਦਾ ਵਿਰੋਧ ਕਰਕੇ ਤਾਂ ਮਤਲਬ ਉਹ ਆਪ ਹੀ ਇਸ ਗੱਲ ਦਾ ਗੁਨਾਹਗਾਰ ਬਣ ਰਹੇ ਨੇ ਕਿ ਉਹ ਜਾਣ ਬੁੱਝ ਕੇ ਇਲੈਕਸ਼ਨ ਡਿਲੇਅ ਕਰ ਰਹੇ ਨੇ। ਡਾਕਟਰ ਗੁਰਦਰਸ਼ਨ, ਚਲੋ ਜਿਹੜਾ ਇੱਕ ਵਾਰ ਵਾਰ ਸਵਾਲ ਆਇਆ ਕਿ ਜਮਹੂਰੀ ਅਧਿਕਾਰ 'ਤੇ ਡਾਕਾ ਮਾਰਿਆ ਜਾ ਰਿਹਾ ਹੈਗਾ,
ਇਹਨਾਂ ਨੇ ਦੋ ਇੱਕ ਦੋ ਜਿਹੜੀਆਂ ਐਂਟੀਟੀਜ਼ ਨੂੰ ਸੈਪਰੇਟ ਕਰਕੇ ਦੇਖਿਆ, ਬੀਜੇਪੀ ਅਤੇ ਆਰਐਸਐਸ, ਉਹ ਇੱਕ ਐਂਟੀਟੀ ਆ, ਉਹਦੇ ਨਾਂ ਵੱਖਰੇ ਆ, ਐਂਟੀਟੀ ਇੱਕੋ ਹੀ ਆ, ਸਪਿਰਿਟ ਇੱਕੋ ਹੀ ਆ, ਆਈਡੀਆਲੋਜੀ ਇੱਕ ਹੀ ਆ, ਮੋਟਿਵ ਇੱਕੋ ਹੀ ਆ, ਤੋ ਉਸ ਨੂੰ ਸੈਪਰੇਟ ਕਰਕੇ ਦੇਖਣਾ ਮੈਂ ਸਮਝਦਾ ਮਿਸਨੋਮਰ ਆ। ਦੂਸਰੀ ਇੰਪੋਰਟੈਂਟ ਗੱਲ ਆ, ਪਹਿਲਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੰਟਰ ਸਟੇਟ ਐਕਟ ਆ, ਇਟ ਇਜ਼ ਨੋਟ ਏ ਸਿੰਗਲ ਸਟੇਟ ਐਕਟ, ਵਨ ਸ਼ੁੱਡ ਟਰਾਈ ਟੂ ਅੰਡਰਸਟੈਂਡ ਦੈਟ। ਉਸ ਦੇ ਵਿੱਚ ਯੂਨੀਅਨ ਟੈਰੀਟਰੀ ਚੰਡੀਗੜ੍ਹ ਵੀ ਆਉਂਦੀ ਹੈ, ਹਿਮਾਚਲ ਵੀ ਆਉਂਦਾ, ਠੀਕ ਹੈ, ਔਰ ਹਰਿਆਣਾ ਵੀ ਆਉਂਦਾ। ਤੋ ਇਸ ਇੰਟਰ ਸਟੇਟ ਜਿਹੜਾ ਐਕਟ ਹੈ, ਉਸ ਦੀ ਸਾਰੀ ਸੁਪਰਵਿਜ਼ਨ ਜਿਹੜੀ ਹੈਗੀ ਆ, ਉਹ ਸੈਂਟਰ ਦੇ ਹੱਥ ਵਿੱਚ ਆ, ਉਹਨਾਂ ਦਾ ਅਧਿਕਾਰ ਖੇਤਰ ਆ ਇਸ ਦੀਆਂ ਇਲੈਕਸ਼ਨਾਂ ਕਰਾਉਣੀਆਂ, ਨਾ ਕਰਾਉਣੀਆਂ, ਕਦੋਂ ਕਰਾਉਣੀਆਂ। ਹਜੇ ਵੀ ਉਹਦੇ ਵਿੱਚ, ਹਾਂਜੀ ਹਾਂਜੀ ਹਾਂਜੀ, ਹਰਿਆਣਾ, ਹਿਮਾਚਲ, ਯੂਨੀਅਨ ਟੈਰੀਟਰੀ ਚੰਡੀਗੜ੍ਹ, ਮਤਲਬ ਤੇ ਪੰਜਾਬ ਚਾਰ ਐਂਟੀਟੀਜ਼ ਹੈਗੀਆਂ, ਸੈਪਰੇਟ ਐਂਟੀਟੀਜ਼ ਹੈਗੀਆਂ। ਤੋ ਪੰਜਾਬ ਇੱਕ ਐਂਟੀਟੀ ਆ, ਪੰਜਾਬ ਨੇ ਰੈਜ਼ੋਲੂਸ਼ਨ ਪਾਸ ਕਰ ਦਿੱਤਾ, ਫੇਅਰ ਐਨਫ। ਪਰ ਮੈਂ ਇੱਕ ਗੱਲ ਫੂਲਕਾ ਸਾਹਿਬ 'ਤੇ ਕਰਨੀ ਚਾਹੁੰਦਾ, ਜਿਹੜੇ ਬਾਦਲ ਸਾਹਿਬ ਆ, ਅਕਾਲੀ ਦਲ ਆ, ਉਹ ਤਾਂ ਸਿੱਧੇ ਜਾ ਕੇ ਬੀਜੇਪੀ ਦੀ ਬੁੱਕਲ 'ਚ ਬੈਠੇ ਆ, ਉਹਦੇ 'ਚ ਕੋਈ ਰਾਏ ਦੋ ਰਾਇਆ ਨਹੀਂ, ਦੋ ਡਿਸਪਿਊਟ ਨਹੀਂ। ਫੂਲਕਾ ਸਾਹਿਬ ਵੀ ਬਹੁਤ ਨੇੜੇ ਆ, ਮੇਰਾ ਖਿਆਲ ਆ, ਜਿਸ ਕਿਸਮ ਦੀ ਉਹਨਾਂ ਨੂੰ ਮਾਨਤਾ ਮਿਲੀ ਆ, ਇਟ ਇਜ਼ ਕ੍ਰਿਸਟਲ ਕਲੀਅਰ। ਤਾਂ ਔਰ ਉਹ ਜਾਣ ਸਾਰ ਮਤਲਬ ਗੋਇਲ ਸਾਹਿਬ ਨੂੰ ਜਾ ਕੇ ਮਿਲੇ, ਔਰ ਉਹਨੇ ਕਲੇਮ ਕੀਤਾ ਗੋਇਲ ਨੇ ਵੀ ਇਹ ਮੇਰੇ ਫਾਸਟੈਸਟ ਕਲੋਜੈਸਟ ਫਰੈਂਡ ਆ ਫੂਲਕਾ ਸਾਹਿਬ। ਤੋ ਫੂਲਕਾ ਸਾਹਿਬ ਆਪਣਾ ਇਨਫਲੂਐਂਸ ਬੀਜੇਪੀ 'ਤੇ ਇਸਤੇਮਾਲ ਕਰ ਸਕਦੇ ਆ, ਇਸੇ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ ਬੀਜੇਪੀ 'ਤੇ ਇਨਫਲੂਐਂਸ ਮੋਦੀ ਸਾਹਿਬ 'ਤੇ ਕਰ ਸਕਦਾ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿਸ ਦਿਨ ਬੀਜੇਪੀ ਦੀ ਸਰਕਾਰ ਸੈਂਟਰ 'ਚ ਬਣੀ ਸੀ, ਉਸੇ ਦਿਨ ਜਿਹੜਾ ਮੋਦੀ ਸਾਹਿਬ ਸੀ ਪ੍ਰਾਈਮ ਮਿਨਿਸਟਰ ਸਾਹਿਬ, ਉਹਨਾਂ ਨੇ ਜਿਹੜਾ ਪੋਰਟਫੋਲੀਓ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਹੋਮ ਮਿਨਿਸਟਰੀ ਤੋਂ ਲੈ ਕੇ ਆਪਣੇ ਅੰਡਰ ਲੈ ਲਿਆ ਸੀ, ਪ੍ਰਾਈਮ ਮਿਨਿਸਟਰ ਦੇ ਅਧੀਨ ਲੈ ਲਿਆ ਸੀ ਸਿੱਧੇ ਤੌਰ ਦੇ ਉੱਤੇ। ਤੋ ਹੁਣ ਫੈਸਲਾ ਤਾਂ ਪ੍ਰਾਈਮ ਮਿਨਿਸਟਰ ਨੇ ਕਰਨਾ, ਕਿਉਂਕਿ ਪ੍ਰਾਈਮ ਮਿਨਿਸਟਰ ਸਾਰੀ ਚੀਜ਼ ਨੂੰ ਜਾਣਦਾ, ਸਮਝਦਾ, ਇੱਥੇ ਹੀ ਰਿਹਾ ਉਹ 20-25 ਸਾਲ, ਤੋ ਉਸ ਨੂੰ ਸਾਰੀ ਪੋਲਿਟਿਕਸ ਦੀ ਬੈਟਰ ਅੰਡਰਸਟੈਂਡਿੰਗ ਹੈ ਦੈਨ ਐਨੀਬਾਡੀ ਐਲਸ। ਮੈਨੂੰ ਥੋੜਾ ਸਿੱਧੇ ਸ਼ਬਦਾਂ ਵਿੱਚ ਸਮਝਾ ਦਿਓ, ਚਲੋ ਮੈਨੂੰ ਨਾ ਥੋੜਾ ਜਿਹਾ ਗੋਲਮੋਲ ਚੀਜ਼ਾਂ ਸਮਝ ਨਹੀਂ ਆਉਂਦੀਆਂ, ਨਾ ਗੋਲਮੋਲ ਨਹੀਂ, ਮੈਂ ਤਾਂ ਬੜਾ ਮੈਨੂੰ ਸਿੱਧੇ ਸ਼ਬਦਾਂ ਵਿੱਚ ਇਹ ਸਮਝਾ ਦਿਓ ਤੁਸੀਂ ਹਾਂਜੀ ਕਿ ਫੂਲਕਾ ਸਾਹਿਬ ਦੇ ਪਿੱਛੇ ਕੌਣ ਖੜਾ। ਦੇਖੋ ਇਹ ਤਾਂ ਮੈਨੂੰ ਨਹੀਂ ਪਤਾ, ਮੈਂ ਮੇਰੇ ਕੋਲ ਕੋਈ ਐਸੀ ਏਜੰਸੀ ਨਹੀਂ ਜਿਹਦੇ ਨਾਲ ਮੈਂ ਇਸ ਤੁਸੀਂ ਇੱਕ ਗੱਲ ਕਹੀ ਹੈ ਨਾ, ਲੇਕਿਨ ਮੈਂ ਉਹਨਾਂ ਦੇ ਲੇਕਿਨ ਹਟੇ ਲੋ, ਤੁਸੀਂ ਇੱਕ ਗੱਲ ਕਹੀ ਹੈ ਬੀਜੇਪੀ ਦੇ ਬਹੁਤ ਨੇੜੇ ਹੈ, ਦੂਜੀ ਚੀਜ਼ ਇਹ ਹੈ ਕਿ ਉਹਨਾਂ ਨੂੰ ਸਨਮਾਨ ਵੀ ਮਿਲਿਆ, ਉਹ ਸਨਮਾਨ ਨੂੰ ਵੀ ਉਸ ਨਜ਼ਰ ਨਾਲ ਦੇਖਿਆ ਜਾ ਰਿਹਾ। ਦੇਖੋ ਮੇਰੀ ਗੱਲ ਸੁਣੋ, ਮੋਦੀ ਸਾਹਿਬ ਕੋਈ ਕੱਚੀਆਂ ਗੋਲੀਆਂ ਨਹੀਂ ਖੇਲੇ, ਸਨਮਾਨ ਕਿਹਨਾਂ ਨੂੰ ਦੇਣਗੇ, ਉਹ ਆਪਣੇ ਵਿਗਿਆਨੀਆਂ ਨੂੰ ਤਾਂ ਦੇਣਗੇ ਨਹੀਂ ਨਾ, ਆਪਣਿਆਂ ਨੂੰ ਦੇਣਗੇ, ਇਟ ਇਜ਼ ਅੰਡਰਸਟੂਡ। ਤੋ ਇਹ ਦੂਸਰੀ ਇੰਪੋਰਟੈਂਟ ਗੱਲ ਆ, ਗੋਇਲ ਜਿਹੜਾ ਸੈਂਟਰ 'ਚ ਕੈਬਨਿਟ ਰੈਂਕ ਦਾ ਮਿਨਿਸਟਰ ਆ, ਉਸਨੇ ਕਿਹਾ ਸੀ ਫੂਲਕਾ ਸਾਹਿਬ ਮੇਰੇ ਬਹੁਤ ਕਲੋਜੈਸਟ ਫਰੈਂਡ ਆ, ਇਟ ਇਜ਼ ਨੋਨ ਪਬਲਿਕ ਕੰਜ਼ੰਪਸ਼ਨ 'ਚ ਇਹ ਗੱਲ, ਸਾਰੀ ਦੁਨੀਆ ਦੇ ਸਾਹਮਣੇ। ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਬੀਜੇਪੀ ਥੋੜ੍ਹੀ ਥੋੜ੍ਹੀ ਕੁੰਡੀ ਹਿਲਾ ਰਹੀ ਹੈ ਇਸ ਪੂਰੇ ਮਾਮਲੇ ਵਿੱਚ? ਇਹ ਤਾਂ ਮੈਨੂੰ ਨਹੀਂ ਪਤਾ ਕਿੰਨੀ ਕੁ ਕੁੰਡੀ ਹਿਲਾ ਰਹੀ ਹੈ। ਮੈਂ ਇਹ ਗੱਲ ਜਿਹੜੀ ਇਹ ਦੋ ਇਨਫਰੈਂਸਿਸ ਡਰਾ ਕਰ ਰਹੇ ਹਾਂ, ਜਿਹੜੀਆਂ ਇਸ ਕਿਸਮ ਦੀਆਂ ਸਟੇਟਮੈਂਟਾਂ ਮਿਸਟਰ ਗੋਇਲ ਨੇ ਦਿੱਤੀਆਂ ਔਰ ਫੂਲਕਾ ਸਾਹਿਬ ਉਹਨਾਂ ਨੂੰ ਮਿਲ ਕੇ ਆਏ, ਬੜੇ ਵਾਰਮ ਤਰੀਕੇ ਨਾਲ ਉਹਨਾਂ ਨੂੰ ਮਿਲਿਆ, ਇਟ ਇਜ਼ ਨੋਨ ਟੂ ਦੀ ਵਰਲਡ। ਇਹਦਾ ਮਤਲਬ ਮੈਂ ਥੋੜ੍ਹਾ ਸਵਾਲ ਸਿੱਧਾ ਕਰਦਾ, ਮੈਂ ਤੁਹਾਨੂੰ ਸਾਡੇ ਦਰਸ਼ਕ ਚੰਗੀ ਤਰ੍ਹਾਂ ਸਮਝਦਾ। ਹਾਂਜੀ, ਫੂਲਕਾ ਸਾਹਿਬ ਇਹਨਾਂ ਨੂੰ ਮਿਲਦੇ ਆ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੂੰ। ਹਾਂਜੀ, ਫੂਲਕਾ ਸਾਹਿਬ 'ਤੇ ਇਲਜ਼ਾਮ ਲੱਗਦਾ ਕਿ ਉਹ ਇੱਕ ਮੰਤਰੀ ਸਾਹਿਬ ਨੂੰ ਬੰਦ ਕਮਰੇ 'ਚ ਮਿਲਦੇ ਹੈਗੇ ਆ। ਫੂਲਕਾ ਸਾਹਿਬ ਦੇ ਬਾਰੇ ਹੁਣ ਤੁਸੀਂ ਕਹਿ ਰਹੇ ਹੋ ਕਿ ਗੋਇਲ ਸਾਹਿਬ ਜਿਹੜੇ ਮੰਤਰੀ ਹੈਗੇ ਆ ਉਹਨਾਂ ਨੂੰ ਮਿਲਦੇ ਹੈਗੇ, ਇਹਦਾ ਮਤਲਬ ਇਹ ਹੋਇਆ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਕਾਂਗਰਸ, ਭਾਰਤੀ ਜਨਤਾ ਪਾਰਟੀ, ਇਹਦੇ ਵਿਚਾਲੇ ਫੂਲਕਾ ਸਾਹਿਬ ਇੱਕ ਪੁੱਲ ਦਾ ਕੰਮ ਕਰਦੇ ਪਏ। ਇਹ ਤਾਂ ਹੁਣ ਮਤਲਬ ਮੈਂ ਸਿੱਧੇ ਤੌਰ 'ਤੇ ਤਾਂ ਨਹੀਂ ਕਹਿ ਸਕਦਾ, ਪਰ ਜੋ ਇਹ ਈਵੈਂਟਸ ਹੋਈਆਂ ਕਲੀਅਰ ਆ। ਇਸ ਤਰ੍ਹਾਂ ਹੀ ਮਤਲਬ ਹੁਣ ਟਕਸਾਲੀ ਅਕਾਲੀਆਂ ਦੀ ਗੱਲ ਕਰੋ, ਮੇਰੇ ਦੋਸਤ ਆ ਅਜ਼ੀਜ਼ ਆ, ਇਹਨਾਂ ਨੂੰ ਬੁਰੀ ਲੱਗੂਗੀ। ਸਵਾਲ ਕੀਤਾ ਬ੍ਰਹਮਪੁਰਾ ਸਾਹਿਬ ਨੂੰ ਕਿ ਤੁਸੀਂ ਦੋਨਾਂ 'ਚ ਚੋਇਸ ਕਰੋ, ਬਿਟਵੀਨ ਰਾਹੁਲ ਦੀ ਕਾਂਗਰਸ ਔਰ ਬੀਜੇਪੀ ਦੀ ਜਿਹੜੀ ਮੋਦੀ ਸਾਹਿਬ ਦੀ, ਤਾਂ ਉਹਨਾਂ ਨੇ ਸਿੱਧੇ ਤੌਰ 'ਤੇ ਕਿਹਾ ਮੈਂ ਮੋਦੀ ਸਾਹਿਬ ਨਾਲ ਜਾਊਂਗਾ। ਕਿਹੜੀ ਨਿਊਕਲੀਅਰ ਸਾਇੰਸ ਆ ਜਿਹੜੀ ਪੜ੍ਹਨੀ ਪਊਗੀ? ਪਰਮਜੀਤ ਕੋਲਾਂਡਰਾ, ਇਸ ਡਿਬੇਟ ਦੇ ਵਿੱਚ ਜਿਹੜਾ ਚਰਚਾ ਹੋਈ ਹੈ ਫੂਲਕਾ ਸਾਹਿਬ ਬਾਰੇ, ਮੇਰਾ ਸਵਾਲ ਇਹ ਹੈਗਾ ਕਿ ਫੂਲਕਾ ਸਾਹਿਬ ਜੇ ਪੁੱਲ ਬਣ ਵੀ ਗਏ ਹੈਗੇ ਆ, ਤੁਹਾਨੂੰ ਤਕਲੀਫ ਕਿਉਂ ਹੈ? ਨਹੀਂ, ਸਾਨੂੰ ਚੋਣਾਂ ਕਰਵਾਉਣ 'ਚ ਤੁਹਾਨੂੰ ਤਕਲੀਫ ਕਿਉਂ ਹੈ? ਸਾਨੂੰ ਇੱਕ, ਮੈਂ ਜਿਹੜੀ ਤਕਲੀਫ ਦੀ ਗੱਲ ਦੱਸਦੀ ਹਾਂ, ਮੈਂ ਖੁਦ ਮੈਂਬਰ SGPC ਹਾਂ, ਉਸ ਬੋਰਡ ਦੀ ਮੈਂ ਮੈਂਬਰ ਹਾਂ ਜਿਹੜਾ 2011 ਦੇ ਵਿੱਚ ਚੁਣਿਆ ਗਿਆ ਸੀ, ਅਤੇ ਜੋ ਹੁਣ ਪਟੀਸ਼ਨਸ ਨੇ ਇਸ ਸਾਰੇ ਮਸਲੇ ਦੇ ਬਾਰੇ 'ਚ, ਮਾਣਯੋਗ ਹਾਈ ਕੋਰਟ ਦੇ ਵਿੱਚ ਦੋ ਪਟੀਸ਼ਨਾਂ ਪੈਂਡਿੰਗ ਨੇ, ਤੁਹਾਨੂੰ ਮੇਰੇ ਖਿਆਲ 'ਚ ਸਾਰਿਆਂ ਨੂੰ ਪਤਾ ਹੋਊਗਾ, ਇੱਕ ਤਾਂ ਗੁਰਨਾਮ ਸਿੰਘ ਉਹਨਾਂ ਨੇ ਪਾਈ ਹੋਈ ਹੈ, ਗੁਰਨਾਮ ਸਿੰਘ ਵਰਸਿਜ਼ ਯੂਨੀਅਨ ਆਫ ਇੰਡੀਆ, ਅਤੇ ਦੂਜੀ ਹੈਗੀ ਸਰਦਾਰ ਬਲਦੇਵ ਸਿੰਘ ਸਿਰਸਾ ਵਰਸਿਜ਼ ਯੂਨੀਅਨ ਆਫ ਇੰਡੀਆ। ਠੀਕ ਹੈ, ਦੋ ਪਟੀਸ਼ਨਾਂ ਚੱਲੀਆਂ ਨੇ, ਅਤੇ ਉਹਨਾਂ ਪਟੀਸ਼ਨਸ ਦੇ ਵਿੱਚ SGPC ਤਾਂ ਉਹਨਾਂ ਨੇ ਬਣਾਇਆ ਹੋਈ ਹੈ, ਉਹਨਾਂ ਨੂੰ ਇੱਕ ਪਾਰਟੀ ਬਣਾਇਆ ਹੋਇਆ ਹੈ,
पर उदे नाल पांच छे मैंबर होर जिहड़े एस जी पी सी दे मैंबर ने इनकलूडिंग मी आलसो असी पार्टी बनने वास्ते एप्लीकेशन लाइया हुई ने तो एक गुरनाम सिंह वर्सिज यूनियन ऑफ इंडिया दे विच साडी उह एप्लीकेशन है जिहड़ी पार्टी बनती अलाओ भी हो चुकी है दूजी हले पेंडिंग है सो साडा जिहड़ा इह हैगा कि असी इह ऑलरेडी कोर्ट दे विच केस गया होया है कोर्ट इस नूं किस तरीके नाल करदी है साडे हक च करदी है साडे अगेंस्ट करदी है उस तो बाद भी दोवें पार्टियां वास्ते ईदर तुसीं तैयार हो चोणा होण नहीं छड्डो कानूनी नुक्ता क्योंकि तुसीं नाल वकील वी होवे पता बिल्कुल मैनूं दस्सो कि एसजीपीसी तैयार है श्रोमणी अकाली दल बादल तैयार है तुसीं इह गल ना देखोगे पांच साल तो ज्यादा समा हो चुके अठ साल का समा हो चुका सो इस केस दे विच जिहड़ियां सिचुएशनस ने डिफरेंट ने क्योंकि विच नूं जिवें अप टू सुप्रीम कोर्ट इह केस गया है तो जिहड़े मैंबर चुने गए सी असीं चुने गए सी 2011 दे विच साडा ਕੀ ਕਸੂਰ ਹੈ ਕਿ ਅਸੀਂ ਲੀਗਲ ਵੇ ਨਾਲ ਚੁਣ ਕੇ ਆਏ ਹਾਂ ਤੇ 5 ਸਾਲ ਅਸੀਂ ਘਰੇ ਬੈਠੇ ਰਹੇ ਤੁਸੀਂ ਇਹਨਾਂ ਮਤਲਬ 2021 ਤੱਕ ਰਹਿਣਾ ਚਾਹੁੰਦੇ ਹੋ ਦੇਖੋ ਅਸੀਂ 16 12 ਤੱਕ ਰਹਿਣਾ ਚਾਹੁੰਦੇ 2021 ਤੱਕ ਰਹਿਣਾ ਚਾਹੁੰਦੇ ਸਾਡਾ ਰਾਈਟ ਹੈ ਛੋਟਾ ਬ੍ਰੇਕ ਲੈਂਦੇ ਤੋਂ ਵਾਪਸ ਆਵਾਂਗੇ 2021 ਤੱਕ ਰਹਿਣਾ ਚਾਹੁੰਦੇ ਆ ਕਿਹੜਾ ਕਾਨੂੰਨ ਇਹਨਾਂ ਨੂੰ ਅਧਿਕਾਰ ਦਿੰਦਾ 2021 ਤੱਕ ਰਹਿਣ ਦਾ ਤੇ ਕਿਹੜਾ ਮਤਾ ਜਿਹੜਾ ਉਹ ਇਹਨਾਂ ਦੇ ਖਿਲਾਫ ਜਾਂਦਾ ਪਿਆ ਹੈਗਾ ਫੂਲਕਾ ਸਾਹਿਬ ਖੁਦ ਵਕੀਲ ਹੈ ਕਿ ਉਹਨਾਂ ਨੂੰ ਪਤਾ ਨਹੀਂ ਸੀਗਾ ਮਤਾ ਉਹ ਲੈ ਕੇ ਆ ਰਹੇ ਉਹ ਮੰਗ ਚੱਕ ਰਿਹਾ ਹੈ ਕਿ ਫੂਲਕਾ ਸਾਹਿਬ ਕਾਨੂੰਨੀ ਨੁਕਤਾ ਨਹੀਂ ਜਾਣਦੇ ਸੀਗੇ ਬ੍ਰੇਕ ਤੋਂ ਵਾਪਸ ਆ ਰਿਹਾ ਐਸਜੀਪੀਸੀ ਚੋਣਾਂ ਦਾ ਸਿਆਸੀ ਚੱਕਰ ਵਿਓ ਕੀ ਹੈ ਅੱਡੀ ਡਿਬੇਟ ਦੇ ਵਿੱਚ ਅਸੀਂ ਇੱਕ ਸਵਾਲ ਪੁੱਛ ਰਹੇ ਹਾਂ ਐਸਜੀਪੀਸੀ ਚੋਣਾਂ ਲਈ ਪੰਜਾਬ ਵਿਧਾਨ ਸਭਾ 'ਚ ਲਿਆਉਂਦੇ ਮਤੇ ਦੇ ਕੇਂਦਰ ਚੁਕਾਉਣਾ ਕੈਪਟਨ ਵਿਕਰਮਜੀਤ ਸਿੰਘ ਫੂਲਕਾ ਸਾਹਿਬ ਤਾਂ ਬਹੁਤ ਤਕੜੇ ਵਕੀਲ ਹੈ ਸੀਨੀਅਰ ਵਕੀਲ ਹੈ ਫੂਲਕਾ ਸਾਹਿਬ ਫੂਲਕਾ ਸਾਹਿਬ ਨੂੰ ਕਾਨੂੰਨੀ ਨੁਕਤੇ ਬਾਰੇ ਜਾਣਕਾਰੀ ਨਹੀਂ ਸੀ ਜਿਹੜੇ ਪਰਮਜੀਤ ਕੋਲ ਲਾਂਡਰ ਹੋਰਾਂ ਨੇ ਗੱਲ ਕਹੀ ਦੇਖੋ ਜਿਹੜੀ ਅਕਾਲੀ ਦਲ ਦੇ ਸਪੋਕਸਪਰਸਨ ਇਹਨਾਂ ਗੱਲ ਕੀਤੀ ਹੈ ਇਹਨਾਂ ਨੇ ਤਾਂ ਬੜੇ ਸਾਫ਼ ਸਪਸ਼ਟ ਲਫ਼ਜ਼ਾਂ 'ਚ ਕਹਿਤਾ ਵੀ ਅਸੀਂ ਹਾਲੇ ਮੈਂਬਰ ਰਹਿਣਾ ਚਾਹੁੰਦੇ ਹਾਂ ਉੱਥੋਂ ਅਕਾਲੀ ਦਲ ਦਾ ਮਾਈਂਡਸੈਟ ਪਤਾ ਲੱਗਦਾ ਇਹ ਜਿਹੜਾ ਪਾਵਰ ਨੂੰ ਹੈਂਗ ਆਨ ਕਰਨਾ ਚਾਹੁੰਦੇ ਆ ਐਟ ਐਨੀ ਕੋਸਟ ਫੂਲਕਾ ਸਾਹਿਬ ਨੇ ਜਿਹੜਾ ਮੁੱਦਾ ਚੁੱਕਿਆ ਸੀ ਤੁਸੀਂ ਉਹਨਾਂ ਦੀ ਸਾਰੀ ਬੈਕਗਰਾਊਂਡ ਨੂੰ ਵਿੱਚ ਲੈ ਕੇ ਵੇਖੋ ਟਾਈਟਲਰ ਤੋਂ ਲੈ ਕੇ ਸਿੱਖ ਇਸ਼ੂਜ਼ 'ਤੇ ਲੈ ਕੇ ਉਹਨਾਂ ਨੇ ਗੱਲ ਕੀਤੀ ਆ ਸਿੱਖ ਕੌਮ ਦੀ ਠੀਕ ਹੈ ਸਿੱਖ ਕੌਮ ਦੀ ਬਿਹਤਰੀ ਦੀ ਗੱਲ ਅਤੇ ਇਸ ਕਰਕੇ ਇੱਥੋਂ ਦਾ ਬੜਾ ਸਾਫ਼ ਜ਼ਾਹਿਰ ਹੋ ਹੀ ਰਿਹਾ ਫੂਲਕਾ ਸਾਹਿਬ ਇਸ ਇਹਦੇ ਅੰਦਰ ਇਕੱਲਾ ਕਾਨੂੰਨੀ ਇੱਕ ਫੂਲਕਾ ਸਾਹਿਬ ਨੇ ਹੋਰ ਵੀ ਗੱਲ ਕਹੀ ਆ ਜੇ ਤੁਸੀਂ ਕੈਪਟਨ ਵਿਕਰਮਜੀਤ ਸਿੰਘ ਸੁਣਿਆ ਹੋਵੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਦੇ ਉਠਾਉਣ ਦੀ ਸਹੀ ਜਗ੍ਹਾ ਸਿਰਫ ਵਿਧਾਨ ਸਭਾ ਹੀ ਹੈਗੀ ਆ ਅਤੇ ਵਿਧਾਨ ਸਭਾ ਤੋਂ ਅਸਤੀਫਾ ਦੇ ਚੁੱਕੇ ਆ ਮੈਨੂੰ ਇਹ ਚੀਜ਼ਾਂ ਦੋ ਚੀਜ਼ਾਂ ਸਮਝ ਨਹੀਂ ਆ ਰਹੀਆਂ ਉਹਨਾਂ ਨੇ 84 ਦੇ ਮੁੱਦੇ 'ਤੇ ਅਸਤੀਫਾ ਦਿੱਤਾ ਉਹਨਾਂ ਨੇ ਆਪ ਇਹ ਦਾਅਵਾ ਕੀਤਾ ਮੈਂ 84 ਮੁੱਦੇ 'ਤੇ ਅਸਤੀਫਾ ਦਿੱਤਾ ਫਿਰ ਉਹ ਸਿੱਖ ਇਸ਼ੂਸ ਦੀ ਗੱਲ ਕਰਨ ਲੱਗ ਪਏ ਵੀ ਮੈਂ ਸਿੱਖ ਇਸ਼ੂਸ 'ਤੇ ਸੁਧਾਰ ਲਿਆਉਣਾ ਹੈਗਾ ਹੁਣ ਉਸ ਦੇ ਵਿਚਾਲੇ ਉਹਨਾਂ ਨੂੰ ਇੱਕ ਸਨਮਾਨ ਮਿਲਦਾ ਹੈਗਾ ਉਸ ਸਨਮਾਨ ਦੇ ਵਿਚਾਲੇ ਇੱਕ ਉਹ ਸੰਗਠਨ ਬਣਾ ਲੈਂਦੇ ਹੈਗੇ ਆ ਉਸ ਸੰਗਠਨ ਦੇ ਵਿਚਾਲੇ ਸਵਾਲ ਇਹ ਉੱਠਦੇ ਪਏ ਹੈਗੇ ਆ ਕਿ ਕਿਤੇ ਨਾ ਕਿਤੇ ਅਕਾਲੀ ਦਲ ਦੇ ਕਬਜ਼ੇ ਤੋਂ ਐਸਜੀਪੀਸੀ ਨੂੰ ਮੁਕਤ ਕਰਾਉਣ ਦੇ ਲਈ ਫੂਲਕਾ ਸਾਹਿਬ ਦੇ ਪਿੱਛੇ ਕੋਈ ਪਾਵਰ ਕੰਮ ਕਰਦੀ ਪਈ ਹੈ ਇਹਦਾ ਜਵਾਬ ਤੁਸੀਂ ਦੇ ਸਕਦੇ ਕਿ ਨਹੀਂ ਦੇ ਸਕਦੇ ਮੈਂ ਬਹੁਤ ਸੰਜੀਦਾ ਜਵਾਬ ਚਾਹੁੰਦਾ ਤੁਹਾਡੇ ਤੋਂ ਦੇਖੋ ਇਸ ਤਰ੍ਹਾਂ ਫੂਲਕਾ ਸਾਹਿਬ ਦੇ ਪਿੱਛੇ ਕੀ ਪਾਵਰ ਹੈ ਅਸੀਂ ਇਸ ਗੱਲ ਦੀ ਮੈਂ ਨਹੀਂ ਤੁਹਾਨੂੰ ਦੱਸ ਸਕਦਾ ਓਬਵੀਅਸਲੀ ਇਹ ਤਾਂ ਉਹਨਾਂ ਨੂੰ ਹੀ ਪਤਾ ਪਰ ਹੁਣ ਆਪਾਂ ਤੁਹਾਨੂੰ ਲੱਗਦਾ ਵੀ ਕੋਈ ਪਾਵਰ ਹੈ ਨਹੀਂ ਫੂਲਕਾ ਸਾਹਿਬ ਦਾ ਤੁਸੀਂ ਰਿਕਾਰਡ ਦੇਖੋ ਉਹ ਹਮੇਸ਼ਾ ਸਿੱਖ ਇਸ਼ੂਜ਼ 'ਤੇ ਰਹੇ ਨੇ ਕੋਈ ਪਾਵਰ ਵਾਲੀ ਗੱਲ ਉਸ 'ਚ ਨਹੀਂ ਜਿਹੜੇ ਆਦਮੀ ਇੱਕ ਆਪਣਾ ਵੇਖੋ ਉਸ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਐਮ ਐਲ ਏ ਸ਼ਿਪ ਤੋਂ ਉਹ ਆਪਣਾ ਵਾਪਸ ਉਹਨਾਂ ਨੇ ਪ੍ਰੈਕਟਿਸ ਕੀਤੀ ਹੈ ਟਾਈਟਲਰ ਦੇ ਸਾਰਾ ਕੇਸ ਫੋਲੋ ਅਪ ਕਰਕੇ 30 ਸਾਲ ਇੱਕ ਮੈਂ ਹੋਰ ਸਵਾਲ ਕਰਨਾ ਚਾਹੁੰਦਾ ਕੈਪਟਨ ਵਿਕਰਮ ਸਿੰਘ ਮੈਂ ਇੱਕ ਹੋਰ ਸਵਾਲ ਕਰਨਾ ਚਾਹੁੰਦਾ ਫੂਲਕਾ ਸਾਹਿਬ ਨੂੰ ਜਦੋਂ ਸਨਮਾਨ ਬਾਰੇ ਇੱਥੇ ਕੀਤਾ ਜਾਂਦਾ ਅਨਾਊਂਸ ਸ਼੍ਰੋਮਣੀ ਕਮੇਟੀ ਵੱਲੋਂ ਕਿ ਉਹਨੂੰ ਸਨਮਾਨ ਦੇਣਾ ਚਾਹੀਦਾ ਫੂਲਕਾ ਸਾਹਿਬ ਕਹਿੰਦੇ ਕਿ ਮੇਰੇ ਨਾਲ ਹੋ ਜਿਹੜੇ ਵਕੀਲ ਸੀ ਉਹਨਾਂ ਨੂੰ ਵੀ ਸਨਮਾਨ ਦੇਣਾ ਚਾਹੀਦਾ ਫੂਲਕਾ ਸਾਹਿਬ ਨੂੰ ਜਦੋਂ ਕੇਂਦਰ ਸਰਕਾਰ ਸਨਮਾਨ ਦੇਣ ਦੀ ਗੱਲ ਕਰਦੀ ਆ ਉਦੋਂ ਫੂਲਕਾ ਸਾਹਿਬ ਬਿਲਕੁਲ ਨਹੀਂ ਕਹਿੰਦੇ ਕਿ ਨਾਲ ਕਿਸੇ ਹੋਰ ਨੂੰ ਵੀ ਦੇਣਾ ਚਾਹੀਦਾ ਕਿਉਂ ਵੇਖੋ ਇਹ ਸਵਾਲ ਉਦੋਂ ਕਿਸੇ ਨੇ ਨਹੀਂ ਕੰਮ ਕੀਤਾ ਨਾਲ ਨਹੀਂ ਨਹੀਂ ਇਹ ਸਵਾਲ ਤਾਂ ਤੁਸੀਂ ਫੂਲਕਾ ਸਾਹਿਬ ਨਹੀਂ ਨਹੀਂ ਤੁਸੀਂ ਜਵਾਬ ਦਿਓ ਨਾ ਤੁਸੀਂ ਫੂਲਕਾ ਸਾਹਿਬ ਦੀ ਸਪੋਰਟ ਕਰਦੇ ਪਏ ਹੋ ਆਮ ਆਦਮੀ ਪਾਰਟੀ ਦੇ ਬੁਲਾ ਰਹੇ ਹੋ ਤੁਸੀਂ ਤੁਸੀਂ ਇਹ ਜਵਾਬ ਕਿਉਂ ਨਹੀਂ ਦੇ ਸਕਦੇ ਨਹੀਂ ਮੈਂ ਇਹ ਸਵਾਲ ਤੁਹਾਨੂੰ ਪਸੰਦ ਨਹੀਂ ਆਇਆ ਨਹੀਂ ਨਹੀਂ ਸਵਾਲ ਬਿਲਕੁਲ ਸਵਾਲ ਨਹੀਂ ਮੈਂ ਜਿਹੜਾ ਜੇ ਤੁਸੀਂ ਲੌਜੀਕਲ ਗੱਲ ਸਮਝਣੀ ਤੇ ਮੈਂ ਉਹਦਾ ਮੈਂ ਲੌਜੀਕਲੀ ਗੱਲ ਕਰ ਰਿਹਾ ਮੈਂ ਤੁਹਾਡੇ ਅੱਗੇ ਗੱਲ ਰੱਖਤੀ ਹੈ ਸਨਮਾਨ ਇਸ ਸਨਮਾਨ ਤੇ ਉਸ ਸਨਮਾਨ 'ਚ ਫਰਕ ਕੀ ਹੈ ਕਿਉਂਕਿ ਜੇ ਸਿੱਖਾਂ ਦੀ ਗੱਲ ਕਰਦੇ ਹੋ ਸਿੱਖਾਂ ਦੀ ਸਰਮੋਰ ਸੰਸਥਾ ਸ਼੍ਰੋਮਣੀ ਕਮੇਟੀ ਹੈ ਜੋ ਤੋਂ ਸਨਮਾਨ ਮੇਰੇ ਜੇ ਤੁਸੀਂ ਉੱਥੇ ਮੰਗ ਚੁੱਕ ਸਕਦੇ ਹੋ ਜੇ ਤੁਸੀਂ ਕੇਂਦਰ ਸਰਕਾਰ ਤੋਂ ਵਾਰਡ ਲੈ ਰਹੇ ਹੋ ਉੱਥੇ ਵੀ ਤੁਸੀਂ ਕਹਿ ਦਿਓ ਵੀ ਭਾਈ ਮੇਰੇ ਨਾਲ ਦਿਆਂ ਨੂੰ ਵੀ ਸਨਮਾਨ ਦਿਓ ਨਹੀਂ ਤਾਂ ਮੈਂ ਨਹੀਂ ਲੈਣਾ ਇੱਕ ਮਿੰਟ ਜਿਹੜੇ ਫੂਲਕਾ ਸਾਹਿਬ ਨੇ ਉਹਨਾਂ ਨੇ ਅਸਤੀਫਾ ਦਿੱਤਾ ਇਹ ਵੀ ਤੁਸੀਂ ਮੰਗਦੇ ਮੰਨਦੇ ਹੋ ਹੁਣ ਇਸ਼ੂ ਇਹ ਹੈ ਜਿਹੜਾ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਮੰਗ ਕੀਤੀ ਆ ਉਹ ਵੀ ਉਹਨਾਂ ਸਾਨੂੰ ਪੁੱਛ ਕੇ ਨਹੀਂ ਕੀਤੀ ਉਹਨਾਂ ਦਾ ਆਪਣਾ ਹੀ ਮਾਈਂਡ ਹੈ ਨਾ ਸੋ ਇਸ ਕਰਕੇ ਉੱਥੇ ਵੀ ਉਹਨਾਂ ਦਾ ਆਪਣਾ ਮਾਈਂਡ ਹੈ ਕਿ ਆਮ ਆਦਮੀ ਪਾਰਟੀ ਦੀ ਸਪੋਰਟ ਨਹੀਂ ਹੈਗੀ ਫੂਲਕਾ ਸਾਹਿਬ ਦਾ ਆਦਾ ਦਿਮਾਗ ਕੰਮ ਕਰਦਾ ਪਿਆ ਬਿਲਕੁਲ ਇਹਦਾ ਮਤਲਬ ਇਹੀ ਹੈ ਨਾ ਚਲੋ ਠੀਕ ਹੈ ਠੀਕ ਹੈ ਪਰਮਜੀਤ ਕੋਲਾਂਡਰਾ ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਫੂਲਕਾ ਸਾਹਿਬ ਨੂੰ ਕੇਂਦਰ ਸਰਕਾਰ ਨੇ ਸਨਮਾਨ ਦਿੱਤਾ ਤੁਸੀਂ ਸਵਾਗਤ ਕਰਦੇ ਹੋ ਨਹੀਂ ਉਹ 'ਚ ਮੇਰੇ ਖਿਆਲ 'ਚ ਕੋਈ ਸਾਨੂੰ ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਵੀ ਅਸੀਂ ਸਵਾਗਤ ਨਾ ਕਰੇ ਨਾ ਸਵਾਗਤ ਕੀਤਾ ਜਾਵੇ ਕਿਉਂਕਿ ਉਹਨਾਂ ਦੀਆਂ ਸੇਵਾਵਾਂ ਹਨ ਉਹਨਾਂ ਦੀਆਂ ਸੇਵਾਵਾਂ ਬਿਨਾ ਸ਼ੱਕ ਹੈ ਅਸੀਂ ਔਰ ਉਹਨੂੰ ਐਕਨੋਲੇਜ ਵੀ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨੂੰ ਅਪੋਜ਼ ਕਰਦਾ ਕਿ ਨਾਨਾ ਜੀ ਦੇਸ਼ਮੁਖ ਨੂੰ ਸਨਮਾਨ ਦਿੱਤਾ ਗਿਆ
ਨਹੀਂ ਸਾਨੂੰ ਕੀ ਇਤਰਾਜ ਹੋ ਸਕਦਾ ਉਹਨਾਂ ਦੀ ਆਪਣੇ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੇ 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 ਮੈਂਬਰਾਂ ਨੂੰ ਦੇਸ਼ਮੁਖ ਨੂੰ ਸਨਮਾਨ ਦੇਣਾ ਫੁਲਕਾ ਸਾਹਿਬ ਨੂੰ ਸਨਮਾਨ ਦੇਣਾ ਇੱਕੋ ਸਾਲ ਦੇ ਵਿੱਚ ਦੋ ਸਨਮਾਨ ਇਹ ਅਨਾਊਂਸ ਹੁੰਦੇ ਆ ਦੋਨਾਂ ਦਾ ਮੁੱਦਾ 84 ਨਾਲ ਵੀ ਕੁਝ ਕੁਝ ਜੁੜਿਆ ਹੋਇਆ 84 ਨਾਲ ਸਿੱਧਾ ਫੁਲਕਾ ਸਾਹਿਬ ਦਾ ਸੰਬੰਧ ਹੈਗਾ ਨਾਨਾ ਜੀ ਦੇਸ਼ਮੁਖ ਉਸ ਕਾਰਵਾਈ ਨੂੰ ਜਾਇਜ਼ ਦੱਸਦੇ ਪਏ ਸੀਗੇ ਕਿ ਉਸ ਦਾ ਅਕਾਲੀ ਦਲ ਵਿਰੋਧ ਕਰਦਾ ਜਾਂ ਨਹੀਂ ਨਹੀਂ ਫਿਰ ਮੇਰੇ ਖਿਆਲ 'ਚ ਫੂਲਕਾ ਸਾਹਿਬ ਨੂੰ ਵੀ ਸਟੈਂਡ ਲੈਣਾ ਚਾਹੀਦਾ ਸੀ ਨਾ ਜਦੋਂ ਉਹ ਲੈ ਰਹੇ ਨੇ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਐਸ ਜੀ ਪੀ ਸੀ ਦਾ ਜਦੋਂ ਅਵਾਰਡ ਦੀ ਗੱਲ ਆਉਂਦੀ ਸਨਮਾਨ ਦੀ ਗੱਲ ਆਉਂਦੀ ਤਾਂ ਇਹ ਸ਼ਰਤ ਰੱਖੀ ਜਾਂਦੀ ਹੈ ਐਸ ਜੀ ਪੀ ਸੀ ਨੇ ਉਹ ਗੱਲ ਮੰਨੀ ਵੀ ਹੈ ਤਾਂ ਇਹੀ ਸ਼ਰਤ ਕਿਉਂਕਿ ਉਹ ਹੋ ਸਕਦਾ ਫੂਲਕਾ ਸਾਹਿਬ ਵਾਸਤੇ ਬਹੁਤ ਵੱਡਾ ਜ਼ਿਆਦਾ ਸਨਮਾਨ ਹੈ ਬਹੁਤ ਔਖਾ ਇਸ ਸਵਾਲ ਦਾ ਜਵਾਬ ਡਾਟ ਰੇ ਲੋ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ ਹਾਂਜੀ ਸਿੱਖ ਅਤੇ ਐਸੀ ਹੈ ਕੌਣ ਮੇਰਾ ਖਿਆਲ ਆ ਪ੍ਰੂਵ ਹੋਏਗਾ ਜਦੋਂ ਕਿਸੇ ਦਾ ਕੋਈ ਐਕਸ਼ਨ ਹੋਏਗਾ ਬਾਹਰ ਬੈਠਾ ਸਾਰੇ ਸਿੱਖ ਅਤੇ ਐਸੀ ਆ ਜਦੋਂ ਅੰਦਰ ਪਾਵਰ ਸਟਰਕਚਰ 'ਚ ਆਉਂਦੇ ਆ ਉਸ ਵੇਲੇ ਬੰਦਾ ਕਿਸ ਤਰੀਕੇ ਨਾਲ ਬਿਹੇਵ ਕਰਦਾ ਉਹ ਡਿਟਰਮਿਨ ਕਰਦਾ ਉਸ ਬੰਦੇ ਦੀ ਕੀ ਕਿਸ ਕਿਸਮ ਦੀ ਇੰਟੈਗ੍ਰਿਟੀ ਹੈ ਕਿਸ ਕਿਸਮ ਦਾ ਉਹਦਾ ਆਊਟਲੁੱਕ ਆ ਹੁਣ ਗੱਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਨਫਾਰਚੂਨੇਟਲੀ ਇਸ ਨੂੰ ਇੱਕ ਪੋਲੀਟੀਕਲ ਫਲਕ੍ਰਮ ਬਣਾ ਦਿੱਤਾ ਗਿਆ ਜਿਹੜਾ ਐਕਚੁਅਲੀ ਸੀ ਪ੍ਰਬੰਧਕ ਕਮੇਟੀ ਹੈ ਪ੍ਰਬੰਧ ਕਰਨ ਵਾਲੀ ਕਮੇਟੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਉਹਨਾਂ ਨੇ ਅਰੇਂਜ ਕਰਨਾ ਪ੍ਰਬੰਧ ਤਾਂ ਪਿੱਛੇ ਰਹਿ ਗਿਆ ਆਪਣੇ ਜ਼ਾਤੀ ਮੁਫਾਦ ਪੋਲੀਟਿਕਸ ਆ ਜਿਹੜੀ ਉਸਨੇ ਉਸਨੂੰ ਓਵਰਟੇਕ ਕਰ ਲਿਆ ਇਹ ਬੜੀ ਬਦਕਿਸਮਤੀ ਵਾਲੀ ਗੱਲ ਆ ਅਨਫਾਰਚੂਨੇਟ ਗੱਲ ਆ ਔਰ ਉਸ ਦੇ ਵਿੱਚੋਂ ਪਾਵਰ ਸਟਰਕਚਰ ਦੇ ਨਾਲ ਮਤਲਬ ਇੱਕ ਸਟੈਪਿੰਗ ਸਟੋਨ ਬਣਾ ਕੇ ਅੱਗੇ ਤੁਸੀਂ ਪਾਵਰ ਸਟਰਕਚਰ ਤੱਕ ਪਹੁੰਚਣਾ ਚਾਹੁੰਦੇ ਹੋ ਇਹ ਗੱਲ ਆਪਣੇ ਆਪ 'ਚ ਹੀ ਮੰਦਭਾਗੀ ਆ ਜਿਹੜਾ ਤੁਹਾਨੂੰ ਪ੍ਰਬੰਧ ਕਰਨਾ ਸੀ ਐਡਮਿਨਿਸਟ੍ਰੇਸ਼ਨ ਕਰਨੀ ਸੀ ਉਸ ਨੂੰ ਤੁਸੀਂ ਬੈਕਗ੍ਰਾਉਂਡ 'ਚ ਸਿੱਟ ਦਿੱਤਾ ਪ੍ਰਬੰਧ 'ਚ ਸੰਬੰਧ ਅੱਗੇ ਆ ਗਿਆ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਸੰਬੰਧ ਨਹੀਂ ਮਤਲਬ ਸੈਲਫਿਸ਼ਨੈਸ ਅੱਗੇ ਆ ਗਈ ਪਹਿਲਾਂ ਬ੍ਰਹਮਪੁਰਾ ਸਾਹਿਬ ਦਾ ਇਹਨਾਂ ਨੇ ਸਵਾਲ ਚੁੱਕਿਆ ਸੀ ਡਾਕਟਰ ਡੋਹਰਾ ਨੇ ਮੈਂ ਇੱਕ ਸਵਾਲ ਦੇ ਨਾਲ ਐਡ ਆਨ ਕਰਨਾ ਚਾਹੁੰਦਾ ਤੁਹਾਡੇ ਪ੍ਰਧਾਨ ਇਹ ਗੱਲ ਕਹਿੰਦੇ ਹੈਗੇ ਆ ਕਿ ਜ਼ਰੂਰੀ ਨਹੀਂ ਕਿ ਲੋਕ ਸਭਾ ਚੋਣਾਂ ਵਿੱਚ ਅਸੀਂ ਬਹੁਤ ਵੱਡਾ ਮਾਰਕਾ ਮਾਰ ਦੇਵਾਂਗੇ ਉਹਨਾਂ ਕਿਹਾ ਵੀ ਸਾਡਾ ਨਿਸ਼ਾਨਾ ਵਿਧਾਨ ਸਭਾ ਜਿਹੜੀਆਂ ਅਗਲੀਆਂ ਆ ਰਹੀਆਂ ਅਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਇਹਦਾ ਮਤਲਬ ਤੁਹਾਡਾ ਰਸਤਾ ਸਿਰਫ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੱਕ ਸੀਮਤ ਹੈਗਾ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਕਿਹਾ ਜਾਂਦਾ ਹੈ ਕਿ ਬਾਦਲ ਸਾਹਿਬ ਇੱਕੋ ਗੱਲ ਕਹਿੰਦੇ ਆ ਕਿ ਤੁਸੀਂ ਮੈਨੂੰ ਕਹਿੰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਕਿਹੜਾ ਉਹ ਕਹਿੰਦੇ ਜੀ ਜਿਸ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੈ ਉਹੀ ਅਸਲ ਅਕਾਲੀ ਦਲ ਮੰਨਿਆ ਜਾਂਦਾ ਉਹ ਕਹਿੰਦੇ ਜੀ 1920 ਅਤੇ 1925 ਦੀ ਕੋਈ ਬਹੁਤਾ ਫਰਕ ਨਹੀਂ ਗਾ ਕਿ ਜਿਹੜੀਆਂ ਦੋਵੇਂ ਸੰਸਥਾਵਾਂ ਹੌਂਦ ਵਿੱਚ ਆਈਆਂ ਅਤੇ ਅਸੀਂ ਉਹਨਾਂ ਦਾ ਇਹ ਭਰਮ ਵੀ ਤੋੜਨਾ ਚਾਹੁੰਦੇ ਹਾਂ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕਿਵੇਂ ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਆਪਣੇ ਲਿਫਾਫੇ ਦੇ ਵਿੱਚੋਂ ਜਿਹੜੇ ਪ੍ਰਧਾਨ ਕੱਢਦੇ ਰਹੇ ਹੋ ਔਰ ਉਹ ਮੈਂਬਰਾਂ ਨੂੰ ਤੁਸੀਂ ਆਪਣੇ ਢੰਗ ਤਰੀਕਿਆਂ ਨਾਲ ਵਰਤਦੇ ਰਹੇ ਹੋ ਔਰ ਕਿਵੇਂ ਆਪਣੇ ਵਿਰੋਧੀਆਂ ਨੂੰ ਚਿੱਤ ਕਰਨ ਵਾਸਤੇ ਤੁਸੀਂ ਮੇਰੀ ਗੱਲ ਤਾਂ ਸੁਣੋ ਪੂਰੀ ਗੱਲ ਸੁਣੋ ਪੀਰ ਮਸਾ ਇਤਿਹਾਸ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਕੋਈ ਹੋਰ ਪਾਰਟੀ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਿੱਚ ਐਂਟਰੀ ਮਾਰੀ ਹੈ ਜਾਂ ਪਿਛਲੇ ਦਰਵਾਜ਼ੇ ਵਿੱਚ ਮਾਰੀ ਹੋਵੇ ਉਹ ਜਿੱਤਿਆ ਨਹੀਂ ਬਿਲਕੁਲ ਇਹਦਾ ਮਤਲਬ ਇਹ ਹੋਇਆ ਸ਼੍ਰੋਮਣੀ ਅਕਾਲੀ ਦਾ ਟਕਸਾਲੀ ਜੇ ਨਾਕਾਮਯਾਬ ਹੋਇਆ ਇਹਦਾ ਮਤਲਬ ਅਸਲ ਅਕਾਲੀ ਸ਼੍ਰੋਮਣੀ ਖਤਮ ਹੋ ਜਾਣਾ ਅਸੀਂ ਮੰਨਾਂਗੇ ਕੋਈ ਇਹੋ ਜਿਹੀ ਵੇਖੋ ਟਕਸਾਲੀ ਸੋਚ ਨੂੰ ਮਾਰਨ ਵਾਸਤੇ ਉਹਨਾਂ ਨੇ ਮੋਗਾ ਦੇ ਵਿੱਚ ਇੱਕ ਰੈਲੀ ਕਰਕੇ 1996 ਦੇ ਵਿੱਚ ਅਕਾਲੀ ਦਲ ਦਾ ਭੋਗ ਪਾ ਦਿੱਤਾ ਸੀ ਅਸੀਂ ਹੁਣ ਦੁਬਾਰਾ ਟਕਸਾਲੀ ਸੋਚ ਇਕੱਠੀ ਕਰ ਰਹੇ ਹਾਂ ਸਾਡੇ ਕੋਲ ਤੁਸੀਂ ਦੇਖੋ ਕੱਲ੍ਹ ਚੰਡੀਗੜ੍ਹ ਦੇ ਵਿੱਚੋਂ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਨੀਂਹ ਰੱਖੀ ਬੜੇ ਲੰਮੇ ਸਮੇਂ ਬਾਅਦ ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ ਦੇ ਵਿੱਚ ਨਜ਼ਰ ਆਇਆ ਉਹ ਗਏ ਸੀ ਜਥੇਦਾਰ ਗੁਰਪ੍ਰਤਾਪ ਸਿੰਘ ਰਿਆੜ ਔਰ ਉਹਨਾਂ ਨੇ ਕੱਲ੍ਹ ਜੁਆਇਨ ਕੀਤਾ ਉਹ ਅਕਾਲੀ ਦਲ ਦੇ ਹੀ ਮੀਤ ਪ੍ਰਧਾਨ ਸਨ ਉਹ ਐਸ ਜੀ ਪੀ ਸੀ ਦੇ ਮੈਂਬਰ ਰਹਿ ਚੁੱਕੇ ਨੇ ਆਜ਼ਾਦ ਜਿੱਤੇ ਨਾਲੇ ਸ਼੍ਰੋਮਣੀ ਅਕਾਲੀ ਦਲ 'ਚ ਹੁਣ ਕੋਈ ਟਕਸਾਲੀ ਨਹੀਂ ਹੈਗਾ ਹਾਂਜੀ ਸ਼੍ਰੋਮਣੀ ਅਕਾਲੀ ਦਲ ਹੈਗੇ ਨੇ ਉਹ ਜਿਹੜੇ ਹੈਗੇ ਨੇ ਆਉਣਗੇ ਠੀਕ ਹੈ ਜਥੇਦਾਰ ਤੋਤਾ ਸਿੰਘ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਬਹੁਤ ਵੱਡੇ ਨਾਮ ਲੈ ਰਹੇ ਹੋ ਮੈਂ ਨਾਂ ਲੈ ਰਿਹਾ ਸਾਰੇ ਆਉਣਗੇ ਔਰ ਸਰਦਾਰ ਸੁਖਦੇਵ ਸਿੰਘ ਢੀਂਡ ਸਾਹਿਬ ਬੈਠੇ ਨੇ ਬੜੇ ਹੋਰ ਆਉਣਗੇ ਡਾਕਟਰ ਤਾਰਾ ਸੰਧੂ ਮੈਂ ਇੱਕ ਸਵਾਲ ਤੁਹਾਡੇ ਤੋਂ ਕਰਨਾ ਚਾਹੁੰਦਾ ਡਾਕਟਰ ਤਾਰਾ ਸੰਧੂ ਤੁਹਾਨੂੰ ਉਮੀਦ ਹੈਗੀ ਹੈ ਕਿ ਇਸ ਮਤੇ ਤੋਂ ਬਾਅਦ ਕੇਂਦਰ ਸਰਕਾਰ 'ਤੇ ਦਬਾਅ ਪਵੇਗਾ ਅਤੇ ਉਹ ਤੁਹਾਡੀ ਮੰਗ ਮੰਨਣਗੇ ਤੁਹਾਡੀ ਨਹੀਂ ਸਾਹਿਬ ਸਾਰੇ ਸਿੱਖਾਂ ਦੀ ਮੰਗ ਸਾਰੇ ਸਿੱਖਾਂ ਦੀ ਮੰਗ ਮੰਨਣਗੇ ਔਰ ਇਹ ਕਾਫੀ ਵੱਡਾ ਦਬਾਅ ਇੱਕ ਸਵਾਲ ਮੈਂ ਕਰਨਾ ਚਾਹੁੰਦਾ ਅਸੈਂਬਲੀ ਤੇ ਹਾਂਜੀ ਸਵਾਲ ਕਰਨਾ ਚਾਹੁੰਦਾ ਸੀ ਮੈਂ ਚਾਹੁੰਦਾ ਬਹੁਤ ਸੰਜੀਦਾ ਚਰਚਾ ਹੋਵੇ ਸਾਰਿਆਂ ਨੂੰ ਸਮਝ ਵੀ ਆਵੇ ਜੀ ਤੁਸੀਂ ਵਾਰ-ਵਾਰ ਕਹਿੰਦੇ ਹੋ ਕਿ ਕੇਂਦਰ ਸਰਕਾਰ ਵਿਤਕਰਾ ਕਰਦੀ ਪੰਜਾਬ ਦੇ ਨਾਲ ਤੁਸੀਂ ਵਾਰ-ਵਾਰ ਇਹ ਗੱਲ ਕਹਿੰਦੇ ਕੇਂਦਰ ਸਰਕਾਰ ਸਿੱਖਾਂ ਨਾਲ ਵਿਤਕਰਾ ਕਰਦੀ ਹੈ ਇਸ ਮੁੱਦੇ ਤੁਸੀਂ ਕਹਿੰਦੇ ਸਿੱਖਾਂ ਦੀ ਮੰਗ ਮੰਨ ਲਈ ਜਾਵੇਗੀ ਮੈਨੂੰ ਇਹ ਚੀਜ਼ ਸਮਝ ਨਹੀਂ ਆ ਰਹੀ ਜਿਹੜਾ ਜਿੱਥੋਂ ਤੱਕ ਤਾਂ ਹੈ ਸਿੱਖਾਂ ਦੀ ਤੇ ਇਸ ਧਾਰਮਿਕ ਮੰਗ ਦਾ ਧਾਰਮਿਕ ਮੰਗ ਦਾ ਦਬਾਅ ਹੋਰ ਕਿਸਮ ਦਾ ਹੁੰਦਾ ਤੇ ਜਿਹੜੀ ਇਕਨੋਮਿਕ ਤੁਸੀਂ ਉਹੀ ਪਾਰਟੀਆਂ ਜਿਹੜੀਆਂ ਵਾਰ-ਵਾਰ ਅਕਾਲੀ ਦਲ ਤੇ ਇਲਜ਼ਾਮ ਲਾਉਂਦੀਆਂ ਕਿ ਅਕਾਲੀ ਦਲ ਨੇ ਆਰਐਸਐਸ ਨੂੰ ਸਿੱਖਾਂ ਦੀ ਕਮੇਟੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵਿੱਚ ਦਖਲਦਾਜੀ ਕਰਨ ਦਾ ਮੌਕਾ ਦਿੱਤਾ ਚਾਹੇ ਹਜ਼ੂਰ ਸਾਹਿਬ ਦਾ ਮਾਮਲਾ ਹੋਵੇ ਚਾਹੇ ਉਹ ਮਾਮਲਾ ਹੋਵੇ ਹੁਣ ਤੁਹਾਨੂੰ ਕੇਂਦਰ ਸਰਕਾਰ ਤੇ ਯਕੀਨ ਹੈ ਮੈਂ ਵਾਰ-ਵਾਰ
कोई केंद्र सरकार नहीं ये पिछे खड़ी नंबर वन पहली गल तो यह देखने वाली है कि मैं पहले स्टार्ट क्या कि यदि लोड़ महसूस करते कि नहीं करते पार्टियां पासे रखो नंबर वन लोड़ है कि यदि चोण कराई जाए दूजी दूजा एक एक्सपीरियंस है पंजाबियों के सामने सिखां के सामने कि बादल दल का जो तो ये कब्जा होया वो वाकई आर एस एस से बीजेपी की इंटरफीरेंस जी है इनडायरैक्टली आज भी गल मानते हो कि भाजपा घट गिनती की विरोधी है हाँ बिल्कुल फिर भी सिखां की मांग केंद्र सरकार सुनेगी जरूर मैं क्या दबाव पाऊंगा इस गल चलो एक छोटा ब्रेक लेना ब्रेक तो वापस आवेंगे श्रोमणी कमेटी के चोणों देरी का जोड़ घटाओ है की है मैं कोशिश कर रहा कि हर एक चीज़ तुहानू समझ आवे असल विच हुंदा की क्योंकि श्रोमणी कमेटी दी चोणां ते जां श्रोमणी कमेटी दे विचाले जिहड़ी बड़ी सियासत ते हमेशा रोला पैंदा उस रोले विच्चों निकलदा कुछ नहीं गा मैं कोशिश कर रहा इस सियासी चक्कर व्यू दे विच्चों कुछ चीज़ां निकल के तुहाडे सामने आउण ते तुहानू पता लगे इह सियासत चाहुंदी की है ते सियासत करदी की है अगे की कहिंदी है ते परदे पिछे की हुंदा ब्रेक तो वापस आ रहे ਵੱਡਾ ਸਵਾਲ ਇੱਕੋ ਪੁੱਛ ਰਿਹਾ ਸੀ ਐਸ ਜੀ ਪੀ ਸੀ ਚੋਣਾਂ ਲਈ ਪੰਜਾਬ ਵਿਧਾਨ ਸਭਾ 'ਚ ਲਿਆਉਂਦੇ ਮਤੇ ਦੇ ਕੇਂਦਰ ਚੁਕਾਉਣਾ ਡਟੇ ਲਓ ਐਚ ਐਸ ਫੁਲਕਾ ਅਤੇ ਵਿਰੋਧੀ ਆ ਜਿਹੜੇ ਉਹ ਹਮਲਾਵਰ ਹੋਏ ਪਏ ਆ ਮੇਰਾ ਸਵਾਲ ਇਹ ਹੈਗਾ ਕਿ ਐਚ ਐਸ ਫੁਲਕਾ ਕੋਈ ਗੈਰ ਕਾਨੂੰਨੀ ਕੰਮ ਕਰ ਰਿਹਾ ਨਹੀਂ ਗੈਰ ਕਾਨੂੰਨੀ ਤਾਂ ਨਹੀਂ ਕਰ ਰਹੇ ਪਰ ਐਪਰੈਂਟਲੀ ਇਹ ਲੁਕ ਰਿਹਾ ਇਹ ਲੱਗ ਰਿਹਾ ਵੀ ਉਹਨਾਂ ਦੇ ਕਿਤੇ ਨਾ ਕਿਤੇ ਤਾਲਮੇਲ ਜ਼ਰੂਰ ਹੈਗੀ ਆ ਬੀਜੇਪੀ ਦੇ ਨਾਲ ਇੱਕ ਮਿੰਟ ਮੈਂ ਸਵਾਲ ਦੇ ਨਾਲ ਇੱਕ ਜੋੜਨਾ ਚਾਹੁੰਦਾ ਦੂਸਰਾ ਇੰਪੋਰਟੈਂਟ ਇੱਕ ਮੈਂ ਹੋਰ ਇਹਦੇ ਨਾਲ ਇੰਪੋਰਟੈਂਟ ਗੱਲ ਸਹਿਜਧਾਰੀਆਂ ਦੇ ਮਸਲੇ ਦੇ ਉੱਤੇ ਰਿਟ ਹੋਈ ਸਟੇ ਮਿਲ ਗਈ ਫੰਕਸ਼ਨਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਸ ਦੇ ਉੱਤੇ ਆਰਡੀਨੈਂਸ ਲੈ ਕੇ ਆਇਆ ਮੋਦੀ ਪ੍ਰਕਾਸ਼ ਸਿੰਘ ਬਾਦਲ ਦੇ ਇਨਫਲੂਐਂਸ ਦੇ ਨਾਲ ਮੈਂ ਸਮਝਦਾ ਇੱਕੋ ਹੀ ਕੰਮ ਪੋਜ਼ਿਟਿਵ ਜੇ ਕੀਤਾ ਪਿਛਲੀ ਸਰਕਾਰ ਨੇ ਉਹ ਇਹ ਕੀਤਾ ਕਿ ਸਹਿਜਧਾਰੀਆਂ ਨੂੰ ਉਹਦੇ ਵਿੱਚੋਂ ਕੱਢ ਕੇ ਵੋਟਰ ਦਾ ਰਾਈਟ ਜਿਹੜਾ ਹੈਗਾ ਕੇਸਾਧਾਰੀਆਂ ਨੂੰ ਦਿੱਤਾ ਗਿਆ ਔਰ ਉਸ ਦੀ ਮੁਖਾਲਫਤ ਚੀਕਾਂ ਮਾਰ ਮਾਰ ਕੇ ਇੱਕੋ ਮੈਂਬਰ ਪਾਰਲੀਮੈਂਟ ਨੇ ਕੀਤੀ ਭਗਵੰਤ ਮਾਨ ਉਸ ਬੰਦੇ ਨੂੰ ਮੈਂ ਫਟਕਾਰ ਪਾਉਣਾ ਕਿ ਉਸ ਨੂੰ ਕਿਸੇ ਗੱਲ ਦੀ ਸਮਝ ਨਹੀਂ ਬਗੈਰ ਕਿਸੇ ਸਮਝ ਤੋਂ ਸਿਰਫ ਮੈਂ ਬੋਲਣਾ ਉਹ ਬੋਲ ਕੇ ਮਤਲਬ ਉਸ ਨੇ ਇਸ ਕਿਸਮ ਦੇ ਸਿੱਖ ਆਧਾਰ ਦੇ ਉੱਤੇ ਸੱਟ ਮਾਰੀ ਆ ਜਿਹੜੀ ਕਿ ਅਣਹੋਣੀ ਗੱਲ ਤੋ ਇਹ ਸਾਰੀ ਜਿਹੜੀ ਚੀਜ਼ ਆ ਸਾਨੂੰ ਬਹੁਤ ਖੁੱਲ੍ਹ ਕੇ ਦੇਖ ਲੈਣੀ ਚਾਹੀਦੀ ਆ ਕਿਹੜਾ ਕਿੱਥੇ ਖੜਾ ਕਿਵੇਂ ਖੜਾ ਕਿਸ ਤਰੀਕੇ ਨਾਲ ਕਿਸ ਢੰਗ ਦੇ ਨਾਲ ਉਹ ਸਿੱਖਾਂ ਦੀ ਸੇਵਾ ਕਰ ਰਿਹਾ ਤੋ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਇਸ ਹਮਾਮ ਦੇ ਵਿੱਚ ਸਾਰੇ ਨੰਗੇ ਆ ਕੋਈ ਦੁੱਤੋਤਾ ਨਹੀਂ ਹੈ ਮਾਫ਼ ਕਰਨਾ ਤੋ ਜਿਸ ਕਿਸਮ ਦੀ ਭਗਵੰਤ ਮਾਨ ਨੇ ਇਕੱਲੇ ਮੈਂਬਰ ਪਾਰਲੀਮੈਂਟ ਨੇ ਉਹ ਰਿਕਾਰਡਡ ਆ ਯੂਟਿਊਬ 'ਤੇ ਪਈ ਆ ਉਸ ਦੀ ਤੁਸੀਂ ਪ੍ਰੋਟੈਸਟ ਦੇਖ ਲਓ ਉਸ ਦੇ ਵਿੱਚ ਚੀਕਾਂ ਮਾਰ ਮਾਰ ਕੇ ਕਹਿ ਰਿਹਾ ਚੀਕਾਂ ਮਾਰ ਮਾਰ ਕੇ ਉਸ ਦਾ ਵਿਰੋਧ ਕਰ ਰਿਹਾ ਔਰ ਉਹ ਬੜੀ ਵੱਡੀ ਗੱਲ ਹੈ ਉਸ ਦੇ ਨਾਲ ਜੇ ਉਹ ਗੱਲ ਲਾਗੂ ਰਹਿੰਦੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਈਆਂ ਦੇ ਬਿਹਾਰੀਆਂ ਦੇ ਹੱਥ ਵਿੱਚ ਅੱਜ ਆ ਜਾਣੀ ਸੀ ਤੋ ਇਹ ਗੱਲਾਂ ਮਤਲਬ ਇੰਨੀਆਂ ਮਤਲਬ ਸਿੱਧੀਆਂ ਨਹੀਂ ਇੰਨੀਆਂ ਸਾਫ਼ ਨਹੀਂ ਇਹ ਬਹੁਤ ਕੰਪਲੈਕਸ ਗੱਲਾਂ ਹੈਗੀਆਂ ਜਿਨ੍ਹਾਂ ਦੀ ਡੈਪ ਤੱਕ ਜਾਣਾ ਚਾਹੀਦਾ ਐਟ ਐਨ ਇੰਟੈਲੈਕਚੁਅਲ ਲੈਵਲ ਐਟ ਐਨ ਅਕੈਡਮਿਕ ਲੈਵਲ ਐਟ ਐਵਰੀ ਪੋਸੀਬਲ ਲੈਵਲ ਤਾਂ ਗੱਲ ਬੋਲਣੀ ਚਾਹੀਦੀ ਹੈ ਪਾਰਲੀਮੈਂਟ ਦੇ ਫਲੋਰ ਦੇ ਉੱਤੇ ਠੀਕ ਹੈ ਮੈਂ ਤੁਹਾਡੇ ਕੋਲ ਸਵਾਲ ਲੈਣਾ ਸੀ ਮੈਂ ਬਾਅਦ ਚਾਹੁੰਦਾ ਪਲੀਜ਼ ਕਰਾ ਸੁਪੀਰ ਮਤ ਫੁਲਕਾ ਸਾਹਿਬ ਨੂੰ ਵਾਰ ਵਾਰ ਇਹ ਸਵਾਲ ਕੀਤਾ ਜਾਂਦਾ ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨੀਆਂ ਤੁਸੀਂ ਲੋਕ ਸਭਾ ਚੋਣ ਲੜਨੀਆਂ ਉਹ ਕਹਿੰਦੇ ਮੈਂ ਫਿਲਹਾਲ ਮੇਰਾ ਕੋਈ ਇਰਾਦਾ ਨਹੀਂ ਹੈ ਚੋਣ ਲੜਨ ਦਾ ਮੇਰਾ ਸਵਾਲ ਹੈਗਾ ਫੁਲਕਾ ਸਾਹਿਬ ਨੂੰ ਕਦੇ ਜੋ ਮੌਕਾ ਮਿਲਦਾ ਹੈਗਾ ਜੇ ਤੁਸੀਂ ਸਾਰੇ ਲੋਕ ਮੰਨਦੇ ਹੋ ਕਿ ਫੁਲਕਾ ਸਾਹਿਬ ਇੱਕ ਫੇਸ ਹੋ ਸਕਦੇ ਆ ਤਾਂ ਫੁਲਕਾ ਸਾਹਿਬ ਉਹ ਸਾਰੀ ਮਰਿਆਦਾ ਨੂੰ ਪੂਰਾ ਕਰਦੇ ਆ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵਿੱਚ ਹੋਣੀਆਂ ਚਾਹੀਦੀਆਂ ਦੇਖੋ ਕੱਲ੍ਹ ਰਾਤ ਡੇਢ ਘੰਟਾ ਜਿਹੜੀ ਸਾਡੀ ਆਪਸ ਵਿੱਚ ਗੱਲਬਾਤ ਹੋਈ ਉਹਦੇ ਵਿੱਚ ਅਸੀਂ ਉਹਨਾਂ ਕੋਲ ਉਹਨਾਂ ਦਾ ਏਜੰਡਾ ਹੀ ਪੁੱਛਿਆ ਕਿ ਤੁਸੀਂ ਪੰਜਾਬ ਅਸੈਂਬਲੀ ਤੋਂ ਰਿਜ਼ਾਈਨ ਦਿੱਤਾ ਉਹ ਕਹਿੰਦੇ ਮੈਂ ਇਸ ਕਰਕੇ ਦਿੱਤਾ ਕਿ ਮੇਰੇ ਉੱਤੇ ਇਹ ਦੋਸ਼ ਨਾ ਲੱਗੇ ਕਿ ਲੈ ਵੀ ਇਹ ਕੋਈ ਪੋਲੀਟੀਕਲ ਏਜੰਡਾ ਲੈ ਕੇ ਆ ਰਿਹਾ ਦੂਸਰੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਦੇਖੋ ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਬਹਿਬਲ ਬਰਗਾੜੀ ਕਾਂਡ ਹੋਇਆ ਜੋ ਵੀ ਕੁਝ ਹੋਇਆ ਹੈ ਉਸ ਦੇ ਵਿੱਚ ਜਿਹੜੀ ਕੈਪਟਨ ਸਰਕਾਰ ਜਿਹਦੇ ਕੋਲ ਮੈਜੋਰਿਟੀ ਹੈ ਜੇ ਮੈਜੋਰਿਟੀ ਨਹੀਂ ਕੁਝ ਕਰ ਸਕਦੀ ਤਾਂ ਮੇਰੀ ਇੱਕ ਮੈਂਬਰੀ ਉੱਥੇ ਕੀ ਕਰ ਸਕਦੀ ਹੈ ਕਹਿੰਦੇ ਕਿ ਮੈਂ ਜਿਹੜਾ ਕੰਮ ਕਰਨਾ ਆਪਣੇ ਹਲਕੇ 'ਚ ਮੈਂ ਵੈਸੇ ਵੀ ਕਰੀ ਜਾ ਰਿਹਾ ਦੂਸਰਾ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਚਾਹੇ ਐਸ ਜੀ ਪੀ ਸੀ ਦਾ ਇਲੈਕਸ਼ਨ ਆਵੇਗਾ ਮੈਂ ਉਹਦੇ ਵਿੱਚ ਬਿਲਕੁਲ ਨਹੀਂ ਲੜਾਂਗਾ ਪਰ ਮੈਂ ਇਹ ਚਾਹੁੰਦਾ ਕਿ ਇੱਕ ਸਾਫ਼ ਸੁਥਰੀ ਦਿੱਖ ਵਾਲੇ ਜਿਹੜਾ ਇੱਕ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਗਰੀਬ ਦਾ ਮੂੰਹ ਅਤੇ ਗੁਰੂ ਦੀ ਗੋਲਕ
ਉਹ ਜਿਹੜਾ ਸਿਧਾਂਤ ਹੈ ਜਿਹੜੇ ਪੰਜਾਬ ਦੇ ਸਾਡੇ ਬੱਚੇ ਨੇ ਅੱਜ ਅਬਰਾਡ ਦੇ ਵਿੱਚ ਜਾ ਰਹੇ ਨੇ ਉਹਨਾਂ ਨੂੰ ਮਹਿੰਗੀ ਸਟੱਡੀ ਮਿਲ ਰਹੀ ਹੈ ਇੱਥੇ ਵੀ ਅਤੇ ਉੱਥੇ ਵੀ ਔਰ ਉਹ ਜਿਹੜਾ ਇੱਕ ਚੰਗੇ ਢੰਗ ਤਰੀਕੇ ਦੇ ਨਾਲ ਜਿਹੜੀ ਗੁਰੂ ਦੀ ਗੋਲ ਕੇ ਉਹਦਾ ਸਹੀ ਇਸਤੇਮਾਲ ਕੀਤਾ ਜਾ ਸਕੇ ਔਰ ਜਿਵੇਂ ਬਾਦਲ ਅਕਾਲੀ ਦਲ ਨੇ ਪਿਛਲੇ ਲੰਮੇ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜਾ ਗੁਰੂ ਘਰ ਦੀ ਗੋਲ ਕੇ ਉਹਦਾ ਪੈਸਾ ਜਿਹੜਾ ਡੇਰਾ ਸਿਰਸਾ ਨੂੰ ਜਦੋਂ ਮਾਫੀ ਦਿੱਤੀ ਗਈ 92 ਲੱਖ ਦੇ ਜਿਹੜੇ ਇਸ਼ਤਿਹਾਰ ਨੇ ਉਹ ਜਿਹੜੇ ਲਗਾ ਦਿੱਤੇ ਗਏ ਅਤੇ ਬਾਅਦ ਦੇ ਵਿੱਚ ਉਹ ਮਾਫੀਨਾਮਾ ਵੀ ਵਾਪਸ ਲੈ ਲਿਆ ਗਿਆ ਉਹ ਕਹਿੰਦੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਮੈਂ ਚਾਹਾਂਗਾ ਕਿ ਇਹਦੀ ਉੱਚ ਪੱਧਰੀ ਜਾਂਚ ਹੋਵੇ ਉਹ ਕਹਿੰਦੇ ਕਿ ਇਹਦੇ ਲਈ ਮੈਨੂੰ ਸਾਰਿਆਂ ਦਾ ਸਹਿਯੋਗ ਚਾਹੀਦਾ ਜਦੋਂ ਕੋਈ ਵਿਅਕਤੀ ਇਸ ਤਰ੍ਹਾਂ ਦੀ ਗੱਲ ਕਰਦਾ ਫੁਲਕਾ ਸਾਹਿਬ ਨੇ ਜਿਹੜਾ ਸੰਗਠਨ ਬਣਾਇਆ ਹੈਗਾ ਤੁਸੀਂ ਵੀ ਉਸ ਵਿੱਚ ਸ਼ਾਮਿਲ ਹੋ ਗਏ ਹੋ ਦੇਖੋ ਪਤਾ ਗੱਲ ਕੀ ਹੈ ਦੇਖੋ ਸਾਡੀ ਆਪਣੀ ਇੱਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਅਸਲ ਦੇ ਵਿੱਚ ਗੱਲ ਕੀ ਹੈ ਕਿ ਜਿਹੜਾ ਉਹਨਾਂ ਨੇ ਸੰਗਠਨ ਬਣਾਇਆ ਉਹ ਕਹਿੰਦੇ ਕਿ ਸਾਡੇ ਅਸੀਂ 5, 7, 10, 20, 50 ਵੀ ਬੰਦੇ ਹੋ ਸਕਦੇ ਹਾਂ ਲੇਕਿਨ ਅਸੀਂ ਬੈਕ ਦੇ ਰਹਿ ਕੇ ਸਪੋਰਟ ਕਰਨੀ ਚਾਹੁੰਦੇ ਹਾਂ ਉਹਨਾਂ ਚੰਗੇ ਉਮੀਦਵਾਰਾਂ ਤੁਸੀਂ ਸੰਗਠਨ ਵਿੱਚ ਸਿੱਧੇ ਤੌਰ 'ਤੇ ਸ਼ਾਮਿਲ ਹੋ ਜਾ ਰਹੇ ਹੋ ਕਿ ਨਹੀਂ ਦੇਖੋ ਇਹ ਫੈਸਲਾ ਪਾਰਟੀ ਨੇ ਕਰਨਾ ਇਹ ਅੱਜ ਦੀ ਗੱਲ ਨਹੀਂ ਹੈਗੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਦੇਖਾਂਗੇ ਉਦੋਂ ਆਮ ਆਦਮੀ ਪਾਰਟੀ ਵੱਲੋਂ ਕੋਈ ਸਿੱਧੇ ਤੌਰ 'ਤੇ ਫੁਲਕਾ ਸਾਹਿਬ ਦੇ ਸੰਗਠਨ ਦੇ ਨਾਲ ਜਾ ਰਹੇ ਜਾਂ ਨਹੀਂ ਦੇਖੋ ਇਹ ਜਿਹੜੀਆਂ ਵੀ ਤੁਸੀਂ ਗੱਲਾਂ ਕਰ ਰਹੇ ਹੋ ਇਹ ਜਦੋਂ ਮੌਕਾ ਆਉਂਦਾ ਵੇਖੋ ਪੋਲਿਟਿਕਸ ਇਹ ਉਦੋਂ ਹੋਵੇਗੀ ਇਹ ਹੁਣ ਤਾਂ ਗੱਲ ਹੋਏਗੀ ਪਰ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਕਲੀਅਰ ਕਰਨੀ ਚਾਹੁੰਦਾ ਢਿੱਲੋਂ ਸਾਹਿਬ ਨੇ ਬਹੁਤ ਮੈਂ ਇੱਕ ਸਵਾਲ ਕਰ ਲਵਾਂ ਇਹਨਾਂ ਨੇ ਕਰ ਲਿਓ ਢਿੱਲੋਂ ਸਾਹਿਬ ਨੂੰ ਸਵਾਲ ਆਮ ਆਦਮੀ ਪਾਰਟੀ ਇਹਦਾ ਮਤਲਬ ਤੁਸੀਂ ਵਾਰ ਵਾਰ ਗੱਲ ਇੱਕ ਮਿੰਟ ਸਵਾਲ ਸੁਣ ਲਓ ਤੁਸੀਂ ਵਾਰ ਵਾਰ ਇਹ ਕਹਿੰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਧਰਮ 'ਚ ਦਖਲ ਦਿੰਦਾ ਤੁਸੀਂ ਵਾਰ ਵਾਰ ਇੱਕ ਗੱਲ ਇਹ ਵੀ ਕਹਿੰਦੇ ਸੀ ਕਾਂਗਰਸ ਧਰਮ 'ਚ ਦਖਲ ਦਿੰਦਾ ਇਹਦਾ ਮਤਲਬ ਆਮ ਆਦਮੀ ਪਾਰਟੀ ਨੇ ਵੀ ਹੁਣ ਤਿਆਰੀ ਕਸ ਲਈ ਹੈ ਕਿਸ 'ਚ ਧਰਮ 'ਚ ਦਖਲ ਦੇ ਮੇਰੀ ਗੱਲ ਸੁਣੋ ਤੁਸੀਂ ਇੱਕ ਗੱਲ ਕਹਿ ਰਹੇ ਹੋ ਇੱਕ ਮਿੰਟ ਸੁਣੋ ਅਸੀਂ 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 ਪੰਜਾਬੀ ਹਾਂ ਅਸੀਂ ਸਿੱਖ ਹਾਂ ਸਭ ਤੋਂ ਪਹਿਲਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਗੱਲ ਕਰ ਲਓ ਕੁਛ ਕਰ ਲਓ ਸਭ ਤੋਂ ਪਹਿਲਾਂ ਤਾਂ ਸਾਡਾ ਰਿਲੀਜਨ ਸਾਡੀ ਕੌਮ ਹੈ ਉਦੋਂ ਬਾਅਦ ਦੂਜੀਆਂ ਚੀਜ਼ਾਂ ਹੁੰਦੀਆਂ ਠੀਕ ਹੈ ਤੇ ਹੁਣ ਜਿਹੜੀ ਮੈਂ ਗੱਲ ਤੁਹਾਨੂੰ ਕਿ ਸਾਰੀਆਂ ਪਾਰਟੀਆਂ ਧਰਮ ਆਧਾਰਿਤ ਪਾਰਟੀਆਂ ਹੁਣ ਫਿਰ ਜੇ ਸੈਕੂਲਰ ਵਾਲੀ ਤੁਸੀਂ ਗੱਲ ਤੇ ਆ ਜਾਂਦੇ ਹੋ ਸੈਕੂਲਰ ਹੁਣ ਕਾਂਗਰਸ ਸੈਕੂਲਰ ਹੈ ਜਿਹੜੀ ਚੋਣ ਹੈ ਉਹ ਪ੍ਰੈਜ਼ੀਡੈਂਟ ਦੀ ਡਾਇਰੈਕਟ ਇਲੈਕਸ਼ਨ ਨਹੀਂ ਇਨਡਾਇਰੈਕਟ ਹੈ ਉਹ ਜਿਹੜੇ ਮੈਂਬਰ ਹੈ ਉਹ ਪ੍ਰਧਾਨ ਚੁਣਦੇ ਆ ਇਸ ਕਰਕੇ ਪਹਿਲਾਂ ਪ੍ਰਧਾਨ ਕੌਣ ਹੋਊ ਕੌਣ ਨਹੀਂ ਇਹਦਾ ਕੋਈ ਇਸ਼ੂ ਹੀ ਨਹੀਂ ਇਹ ਬਣਦਾ ਨੰਬਰ 1 ਦੂਜੀ ਗੱਲ ਹੈਗੀ ਹੈ ਕਿ ਸੈਕੂਲਰ ਜੇ ਤਾਂ ਕੋਈ ਰਾਜਨੀਤਿਕ ਪਾਰਟੀ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਸਾਡੀ ਤਾਂ ਧਰਮ ਅਤੇ ਰਾਜਨੀਤੀ ਇੱਕ ਹੈ ਇੱਕ ਨੰਬਰ 2 ਤੇ ਸ਼੍ਰੋਮਣੀ ਕਮੇਟੀ ਦੀ ਚੋਣ ਦਾ ਜਿਹੜਾ ਮੈਨੀਫੈਸਟੋ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰਿਲੀਜ਼ ਕਰਦਾ ਫਿਰ ਤਾਂ ਇਹ ਇਹਨੂੰ ਤਾਂ ਅਸੀਂ ਕਹਿ ਸਕਦੇ ਵੀ ਇਹ ਧਰਮ ਨੂੰ ਯੂਜ ਕਰਦੇ ਆ ਜੇ ਕਿਸੇ ਪਾਰਟੀ ਦਾ ਕੋਈ ਮੈਂਬਰ ਆਪਣੇ ਤੌਰ 'ਤੇ ਇਲੈਕਸ਼ਨ ਲੜਨੀ ਚਾਹੁੰਦਾ ਸ਼੍ਰੋਮਣੀ ਕਮੇਟੀ ਦੀ ਪਾਰਟੀ ਦੇ ਤੌਰ 'ਤੇ ਨਹੀਂ ਤਾਂ ਮੈਂ ਸਮਝਦਾ ਕਿ ਪਾਰਟੀ ਨੂੰ ਉਹਦਾ ਬਲੇਮ ਨਹੀਂ ਕੀਤਾ ਜਾ ਸਕਦਾ ਕਿ ਉਹ ਸੈਕੂਲਰ ਹੈ ਫੁਲਕਾ ਸਾਹਿਬ ਦੇ ਸੰਗਠਨ ਦੇ ਵਿੱਚ ਕਾਂਗਰਸ ਵੱਲੋਂ ਕੋਈ ਜਾਣਾ ਚਾਹੂਗਾ ਮੈਂ ਅੱਜ ਇਹ ਕਿਵੇਂ ਕਹਿੰਦਾ ਪਰ ਜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁੰਦੀਆਂ ਕੋਈ ਕਾਂਗਰਸ ਦਾ ਮੈਂਬਰ ਲੜਨਾ ਚਾਹੁੰਦਾ ਉਹ ਔਰ ਉਹਦੀ ਬੈਕਗਰਾਊਂਡ ਇਹੋ ਜਿਹੀ ਅੱਛੀ ਹੈ ਕਿ ਉਹ ਇੱਕ ਵਧੀਆ ਸਿੱਖ ਦੇ ਤੌਰ 'ਤੇ ਲੋਕਾਂ ਨੂੰ ਉਹਨੂੰ ਮਾਨਤਾ ਦਿੰਦੇ ਤੇ ਨਹੀਂ ਕਾਂਗਰਸ ਕਿਉਂ ਸਪੋਰਟ ਕਰੂ ਕਾਂਗਰਸ ਐਜ ਏ ਪਾਰਟੀ ਚੋਣਾਂ 'ਚ ਨਹੀਂ ਹਿੱਸਾ ਲੈਂਦੀ ਇਹ ਉਹਦਾ ਵਿਅਕਤੀਗਤ ਕਿਸੇ ਦਾ ਮਾਮਲਾ ਜੀ ਕੋਲ ਲੈਂਦਾ ਇਹ ਸਵਾਲਾਂ ਦੇ ਸਿੱਧੇ ਜਵਾਬ ਨਹੀਂ ਮਿਲਣਗੇ ਮੇਰਾ ਸਵਾਲ ਤੁਹਾਨੂੰ ਬੜਾ ਇੱਕ ਸਿੱਧਾ ਹੈ ਜਿਹਦਾ ਜਵਾਬ ਦੇ ਸਕੋ ਤੁਹਾਨੂੰ ਲੱਗਦਾ ਕਿ ਆਲ ਇੰਡੀਆ ਗੁਰਦੁਆਰਾ ਐਕਟ ਦੀ ਜ਼ਰੂਰਤ ਹੈ ਨਹੀਂ ਇਹ ਐਕਟ ਬਣਿਆ ਹੋਇਆ ਔਰ ਇਹਦੇ 'ਚ ਕੋਈ ਮੇਰੇ ਖਿਆਲ 'ਚ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੈ ਵੀ ਨਹੀਂ ਵੀ ਇਹ ਨਾ ਹੋਵੇ ਐਕਟ ਨਹੀਂ ਹੈ ਵੀ ਆਲ ਇੰਡੀਆ ਗੁਰਦੁਆਰਾ ਐਕਟ ਦੀ ਜ਼ਰੂਰਤ ਹੈ ਲਾਅ ਦੀ ਗੱਲ ਮੈਂ ਕਰ ਰਹੀ ਹਾਂ ਜੇ ਉਹ ਬਿਲਕੁਲ ਜੇ ਇੱਕ ਵਧੀਆ ਸਿਸਟਮ ਇੱਕ ਚੱਲ ਰਿਹਾ ਹੈ ਤੁਸੀਂ ਇਸ ਸਟੈਂਡ ਰੱਖਦੇ ਹੋ ਬਿਲਕੁਲ ਅਸੀਂ ਸਟੈਂਡ ਸਾਡਾ ਕਲੀਅਰ ਹੈ ਇਹਦੇ 'ਚ ਦੋ ਰਾਵਾਂ ਵਾਲੀ ਗੱਲ ਅਸੀਂ ਅਸੀਂ ਦੋਗਲੀ ਗੱਲ ਨਹੀਂ ਕਰਦੇ ਬਿਲਕੁਲ ਐਕਟ ਦੇ ਤਹਿਤ ਅਸੀਂ ਅੱਜ ਐਸਜੀਪੀਸੀ 'ਚ ਬੈਠੇ ਹਾਂ ਅਸੀਂ ਮੈਂਬਰ ਚੁਣ ਕੇ ਆਏ ਔਰ ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਦੀ ਗੱਲ ਕਰ ਰਹੇ ਹਾਂ ਜੇ ਮੈਨੂੰ ਨਹੀਂ ਸਮਝ ਹੈਗੀ ਤਾਂ ਮੈਨੂੰ ਸਮਝਾ ਦਿਓ ਤੁਸੀਂ ਨਾਲ ਵਕੀਲ ਵੀ ਹੋ ਆਲ ਇੰਡੀਆ ਗੁਰਦੁਆਰਾ ਐਕਟ 'ਤੇ ਅਕਾਲੀ ਦਲ ਦਾ ਸਟੈਂਡ ਹੈ ਕੀ ਹੈ ਨਹੀਂ ਮੈਂ ਤੁਹਾਡੀ ਗੱਲ ਨਹੀਂ ਸਮਝ ਰਹੀ ਆਲ ਇੰਡੀਆ ਗੁਰਦੁਆਰਾ ਐਕਟ ਕਿਹਦੀ ਗੱਲ ਕਰ ਰਹੇ ਹੋ ਤੁਸੀਂ ਕਿ ਨਵੀਂ ਇਨੈਕਟਮੈਂਟ ਹੋਵੇ ਬੀਬੀ ਆਲ ਇੰਡੀਆ ਗੁਰਦੁਆਰਾ ਜਿਹੜੀ
ਪ੍ਰਬੰਧਕ ਕਮੇਟੀ ਦਾ ਡਰਾਫਟ ਬਣਿਆ ਹੋਇਆ ਧਰਮ ਯੁੱਧ ਮੋਰਚੇ 'ਚ, ਇਟ ਵਾਜ਼ ਵਨ ਆਫ ਦੀ ਡਿਮਾਂਡ। ਢਿੱਲੋਂ ਮੈਂ ਸਵਾਲ ਰਿਕਾਰਡ ਦੇ ਵਿੱਚ ਪਰਮਜੀਤ ਕੋਲਾਂਡਰਾ ਨੇ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ। ਮੈਂ ਸਵਾਲ ਸਿੱਧਾ ਕਰ ਦਿੰਦਾ। ਮੰਗ ਇਹ ਉੱਠਦੀ ਪਈ ਹੈਗੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਜੇ ਵਾਰ ਵਾਰ ਕਹਿੰਦੇ ਬਾਦਲਾਂ ਦਾ ਕਬਜ਼ਾ, ਜੇ ਉਸ ਤੋਂ ਮੁਕਤ ਕਰਾਉਣਾ ਕਹਿੰਦੇ ਆਲ ਇੰਡੀਆ ਗੁਰਦੁਆਰਾ ਐਕਟੋਂ ਦਾ ਹੱਲ ਹੈ, ਤੁਹਾਡੀ ਨਜ਼ਰ 'ਚ ਹੱਲ ਹੈ? ਦੇਖੋ, ਉਹ ਗੱਲ ਦਾ ਬਾਦਲਾਂ ਨਾਲ ਕੋਈ ਮਤਲਬ ਨਹੀਂ ਹੈ। ਜਿਸ ਵਕਤ ਧਰਮ ਯੁੱਧ ਮੋਰਚਾ ਚੱਲਿਆ, ਉਹਨਾਂ ਦੀਆਂ ਡਿਮਾਂਡਸ ਉਹਨਾਂ ਨੇ ਰੱਖੀਆਂ, ਚਾਰਟਰ ਦਿੱਤਾ ਉਹਨਾਂ ਨੇ ਵੀ ਆਹ ਸਾਡੀਆਂ ਡਿਮਾਂਡਸ ਆ। ਆਲ ਇੰਡੀਆ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਉਹ ਕਹਿੰਦੇ ਸੀ ਸਾਨੂੰ ਬਣਾ ਕੇ ਦਿਓ ਸਾਰੇ, ਤਾਂ ਕਿ ਸਾਰੇ ਮੁਲਕ ਦੇ ਜਿੰਨੇ ਵੀ ਗੁਰਦੁਆਰੇ ਆ ਉਹ ਸਾਡੇ ਕੰਟਰੋਲ ਦੇ ਵਿੱਚ ਆ ਜਾਣ। ਉਸ ਦੇ ਉੱਤੇ ਜਿਸ ਚੀਫ ਜਸਟਿਸ ਹਰਬੰਸ ਸਿੰਘ ਹੁੰਦੇ ਸੀਗੇ, ਗੁਜ਼ਰ ਗਏ ਪੰਜਾਬ ਹਰਿਆਣਾ ਹਾਈਕੋਰਟ ਦੇ, ਉਹਨਾਂ ਨੇ ਡਰਾਫਟ ਬਣਾਇਆ ਹੋਇਆ ਔਰ ਉਹ ਡਰਾਫਟ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ ਉਹਨਾਂ ਨੇ ਐਕਸੈਪਟ ਕੀਤਾ। ਤਾਂ ਉਸ ਤੋਂ ਬਾਅਦ ਰਾਜੀਵ ਲੌਂਗੋਵਾਲ ਅਕੋਰਡ ਹੋਇਆ, ਉਸ ਅਕੋਰਡ ਦੇ ਵਿੱਚ ਇਹ ਐਕਸੈਪਟ ਕੀਤਾ ਗਿਆ ਵੀ ਆਲ ਇੰਡੀਆ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੇਗੀ, ਐਕਟ ਬਣੇਗਾ। ਪਰ ਉਸ ਤੋਂ ਬਾਅਦ ਉਹ ਇੰਪਲੀਮੈਂਟ ਨਹੀਂ ਹੋਇਆ, ਚਾਰੇ ਪਾਸਿਓਂ ਨਹੀਂ ਇੰਪਲੀਮੈਂਟ ਹੋਇਆ। ਤਾਂ ਅੱਜ ਵੀ ਡਿਮਾਂਡ ਹੈਗੀ ਹੈ ਐਟ ਏ ਮੈਸਿਵ ਸਕੇਲ ਅਮੰਗਸ ਦੀ ਸਿੱਖ ਕਮਿਊਨਿਟੀ ਵੀ ਸਾਡਾ, ਤਾਂ ਕਿ ਆਹ ਜਿਹੜੇ ਬੋਰਡ ਬਣੇ ਹੋਏ ਆ, ਜਿਸ ਤਰ੍ਹਾਂ ਹੁਣ ਉੱਥੇ ਸਾਊਥ ਇੰਡੀਆ ਦੇ ਵਿੱਚ ਬੋਰਡ ਹੈ, ਹਾਂ ਉਸ ਦੇ ਉੱਤੇ ਓਬਜੈਕਸ਼ਨ ਆ, ਪਟਨੇ ਦੇ ਉੱਤੇ ਇਕਬਾਲ ਸਿੰਘ ਦੇ ਉੱਤੇ ਸਾਨੂੰ ਓਬਜੈਕਸ਼ਨ ਆ। ਤਾਂ ਜੇ ਇਹ ਸਾਰੇ ਦਾ ਸਾਰਾ ਇੱਕ ਆਲ ਇੰਡੀਆ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਜਾਵੇ ਜਿਹੜੀ ਕਿ ਇੱਕ ਰਹਿਤ ਮਰਿਆਦਾ ਦੇ ਕੰਟਰੋਲ ਦੇ ਵਿੱਚ ਹੋਵੇ ਔਰ ਇੱਕ ਕਿਸਮ ਦੀ ਜਿਹੜੀ ਉਹਨੂੰ ਕੰਟਰੋਲਿੰਗ ਅਥਾਰਟੀ ਹੋਵੇ, ਆਈ ਥਿੰਕ ਇਟ ਵੁੱਡ ਬੀ ਅ ਪੋਜ਼ਿਟਿਵ ਸਟੈਪ। ਤਾਂ ਇਸ ਕੰਟੈਕਸਟ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਇਹ ਗੱਲ ਹੈਗੀ ਆ, ਇਸ ਦੇ ਉੱਤੇ ਗੰਭੀਰਤਾ ਦੇ ਨਾਲ ਜੇ ਉਸ ਡਰਾਫਟ ਦੇ ਵਿੱਚ ਕੋਈ ਘਾਟੇ ਵਾਧੇ ਆ ਉਹਨਾਂ ਨੂੰ ਦੂਰ ਕਰਕੇ ਇਹ ਸੈਂਟਰਲ ਗੌਰਮੈਂਟ ਦੇ ਅਧੀਨ ਆ, ਸੈਂਟਰਲ ਗੌਰਮੈਂਟ ਐਕਟ ਪਾਸ ਕਰ ਸਕਦੀ ਆ ਇਨ ਐਜ਼ ਏ ਸਬਸਟੀਚਿਊਟ ਟੂ ਦਿਸ, ਇਸ ਐਕਟ ਨੂੰ ਰਿਮੂਵ ਕਰਕੇ ਉਹ ਐਕਟ ਬਣੇਗਾ। ਇਸ ਐਕਟ ਨਾਲ ਕੋਈ ਮਸਲੇ ਦਾ ਹੱਲ ਹੋ ਸਕਦਾ ਹੈ? ਇਸ ਐਕਟ ਦੇ ਨਾਲ ਸਿੱਖਾਂ ਦੀ ਇੱਕ ਬਹੁਤ ਵੱਡੀ ਡਿਮਾਂਡ ਆ ਔਰ ਇਸੇ ਤਰੀਕੇ ਨਾਲ ਜਿਹੜੇ ਬੋਰਡ ਬਣੇ ਨੰਦੇੜ ਸਾਹਿਬ ਦੇ ਉੱਤੇ ਜਾਂ ਪਟਨਾ ਸਾਹਿਬ ਦੇ ਉੱਤੇ, ਉੱਥੇ ਜਿਸ ਕਿਸਮ ਦੀਆਂ ਕੁਰੈਤੀਆਂ ਹੋ ਰਹੀਆਂ, ਸਿੱਖ ਬੱਕਰੇ ਨੂੰ ਵੱਢਿਆ, ਹਾਂ ਉਹੀ ਉਹ ਇਨਹਿਊਮਨ ਵੀ ਹੋ ਰਹੀਆਂ, ਹਾਂ ਉਹ ਸਾਰੀਆਂ ਚੀਜ਼ਾਂ ਇੱਕ ਰਹਿਤ ਮਰਿਆਦਾ ਸਿੱਖਾਂ ਦੀ ਔਰ ਰਹਿਤ ਮਰਿਆਦਾ ਜਿਹੜੀ ਪ੍ਰਮਾਣਿਕ ਰਹਿਤ ਮਰਿਆਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਨੂੰ ਮੰਨਦੀ ਹੈ, ਉਸ ਰਹਿਤ ਮਰਿਆਦਾ ਦੇ ਅਧੀਨ ਜਿਹੜੇ ਬਾਹਰਲੇ ਇਤਿਹਾਸਿਕ ਗੁਰਦੁਆਰੇ ਆ ਉਹ ਲਿਆਂਦੇ ਜਾ ਸਕਦੇ। ਠੀਕ ਹੈ, ਮੈਂ ਇੱਕ ਸਵਾਲ ਫਟਾਫਟ ਜਵਾਬ ਦਿਓ, ਕਹਿੰਦਾ ਸੀ ਵੀਰ ਮਤ ਇਸ ਮਤੇ ਦੇ ਕੇਂਦਰ 'ਚ ਕੌਣ ਹੈ, SGPC ਜਾਂ ਸਿਆਸਤ? ਦੇਖੋ, ਇਹ ਕੋਈ ਸਿਆਸਤ ਨਹੀਂ, ਇਹਦੇ 'ਤੇ ਹੋਣੀ ਵੀ ਨਹੀਂ ਚਾਹੀਦੀ, ਅਤੇ ਜੇ ਕੋਈ ਕਰ ਰਿਹਾ ਹੈ ਤਾਂ ਇਹਦੇ 'ਚ ਮਾੜੀ ਗੱਲ ਨਹੀਂ ਹੈਗੀ ਕਿ ਜੇ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ 5 ਸਾਲ ਬਾਅਦ, ਜੇ ਵਿਧਾਨ ਸਭਾ ਦੀਆਂ ਚੋਣਾਂ 5 ਸਾਲ ਬਾਅਦ ਹੁੰਦੀਆਂ, SGPC ਵੀ ਇੱਕ ਕਾਨੂੰਨ ਦੇ ਤਹਿਤ 5 ਸਾਲਾਂ ਬਾਅਦ ਜਿਹੜੀ ਉਹਦੇ ਵਿੱਚ ਵੋਟਿੰਗ ਹੁੰਦੀ ਹੈ, ਤਾਂ ਉਹ ਚੋਣਾਂ ਹੋਣ ਵਾਸਤੇ ਜੇ ਫੂਲਕਾ ਸਾਹਿਬ ਦੇ ਉੱਤੇ ਇਹ ਇਲਜ਼ਾਮ ਲਾਇਆ ਜਾਂਦਾ ਕਿ ਉਹਨਾਂ ਨੇ ਕੋਈ ਸਿਆਸਤ ਦੀ ਪਾਰੀ ਖੇਡੀ ਹੈ ਜਾਂ ਆਹ ਕੀਤਾ ਕੀਤਾ, ਇਹ ਗੱਲਾਂ ਨੂੰ ਦਰਕਿਨਾਰ ਕਰਕੇ ਚੋਣਾਂ ਵਾਸਤੇ ਜਿੰਨੇ ਸਾਡੇ ਪੈਨਲਿਸਟ ਬੈਠੇ ਆ ਸਾਨੂੰ ਸਹਿਮਤੀ ਪ੍ਰਗਟ ਕਰਨੀ ਚਾਹੀਦੀ। ਪੰਜੀ ਕੋਲੰਡਰਾ, ਕੇਂਦਰ ਸਰਕਾਰ ਕੋਲ ਇਤਰਾਜ਼ ਜਤਾਓਗੇ ਜਿਹੜਾ ਤੁਸੀਂ ਇੱਥੇ ਜਤਾਓਗੇ? ਸਾਡਾ ਪਹਿਲਾ ਹੀ ਸਟੈਂਡ ਹੈਗਾ, ਅਸੀਂ ਆਪਣੇ ਸਟੈਂਡ ਤੇ ਕਾਇਮ ਹੈ। ਤੁਸੀਂ ਇਹ ਵਿਰੋਧ ਜਤਾਓਗੇ ਗ੍ਰਹਿ ਮੰਤਰਾਲੇ ਕੋਲ ਜਾ ਕੇ ਜਾਂ ਕੇਂਦਰ ਸਰਕਾਰ ਕੋਲ? ਬਿਲਕੁਲ, ਸਾਡਾ ਮੈਂ ਉਹੀ ਗੱਲ ਕਹਿ ਰਹੀ ਹਾਂ ਕਿ ਸਾਨੂੰ, ਕਿਉਂਕਿ ਅਸੀਂ ਪਟੀਸ਼ਨਸ ਨੇ ਉਹਨਾਂ ਦੇ ਵਿੱਚ ਵੀ ਪਾਰਟੀ ਬਣਿਆ, ਸਾਨੂੰ ਜਿਹੜਾ ਟਾਈਮ ਅਸੀਂ ਕੰਮ ਕਰਨੇ ਤੋਂ ਵਿਰਵੇ ਰੱਖੇ ਗਏ ਹਾਂ, ਉਹ ਟਾਈਮ ਤੁਸੀਂ ਚਾਹੁੰਦੇ ਨਹੀਂ ਚੋਣਾਂ ਹੋਣ? ਬਿਲਕੁਲ, ਜਦੋਂ ਬਾਕੀ ਦਾ ਟਾਈਮ ਪੂਰਾ ਹੋ ਜਾਂਦਾ ਹੈ, ਇਹ ਜਿਹੜਾ ਟਾਈਮ ਹੈ 16-12-2011 ਤੋਂ 15-9-2016 ਤੱਕ ਦਾ ਜਿਹੜਾ ਟਾਈਮ ਕੱਟਿਆ ਗਿਆ, ਉਹ ਟਾਈਮ ਸਾਨੂੰ ਮਿਲਣਾ ਚਾਹੀਦਾ। ਅਸੀਂ ਲੋਕਾਂ ਨੇ ਸਾਨੂੰ ਇੱਕ ਵਧੀਆ ਤਰੀਕੇ ਨਾਲ ਚੁਣ ਕੇ ਭੇਜਿਆ, ਅਸੀਂ ਉਹਨਾਂ ਦੀ ਸੇਵਾ ਉਸ ਤਰੀਕੇ ਨਾਲ ਅਸੀਂ ਕਰਨਾ ਚਾਹੁੰਦੇ ਹਾਂ, ਅਤੇ ਜਦੋਂ ਮੌਕਾ ਆਵੇ ਤਾਂ ਅਕੋਰਡਿੰਗਲੀ ਤਾਂ ਉਹ ਚੋਣਾਂ ਹੋ ਜਾਣ। ਠੀਕ ਹੈ, ਬਹੁਤ ਧੰਨਵਾਦ ਪਰਮਜੀਤ ਕੋਲਾਂਡਰਾ, ਡਾਕਟਰ ਢਿੱਲੋਂ ਤੁਹਾਡਾ ਬਹੁਤ ਧੰਨਵਾਦ, ਡਾਕਟਰ ਤਾਰਾ ਸੰਧੂ ਤੁਹਾਡਾ ਬਹੁਤ ਧੰਨਵਾਦ, ਡਾਕਟਰ ਤਾਰਾਸੰਧੂ ਤੁਹਾਡਾ ਬਹੁਤ ਧੰਨਵਾਦ, ਕਰਨਾ ਸਿੰਘ ਪੀਰ ਮੁਹੰਮਦ ਤੁਹਾਡਾ ਬਹੁਤ ਧੰਨਵਾਦ। SGPC 'ਤੇ ਕਬਜ਼ੇ ਵਾਲਾ ਕਲੇਸ਼ ਪਾਉਣ ਪਿੱਛੇ ਕੌਣ ਹੈਗਾ ਅਤੇ ਇਸ 'ਤੇ ਕੇਂਦਰ 'ਚ ਕੌਣ ਹੈਗਾ, ਇਹ ਸਵਾਲ ਦਾ ਜਵਾਬ ਉਦੋਂ ਮਿਲੇਗਾ ਜਦੋਂ ਇਹ ਮਤਾ ਕੇਂਦਰ ਕੋਲ ਜਾਵੇਗਾ, ਉੱਥੋਂ ਕੀ ਜਵਾਬ ਆਵੇਗਾ, ਜਿਹੜਾ ਜਵਾਬ ਆਵੇਗਾ ਉਸ ਜਵਾਬ ਦੇ ਵਿੱਚ ਪਤਾ ਲੱਗ ਜਾਏਗਾ ਕਿ ਸਿਆਸੀ ਚੱਕਰ ਵਿਊ ਹੈ ਕੀ ਹੈ। ਬਹੁਤ ਧੰਨਵਾਦ।